वाहिगुरु जी की फतेह। पतत पावन भगत वत्सल कृपा निदान जुगो जुग अटल प्रगट गुरां की देह प्रताख हार। धन धन सतगुरु श्री गुरु ग्रंथ साहिब महाराज जी की परम पवित्र सत संगत हजूरी दे अंदर नामे पातशाह श्री गुरु तेग बहादुर साहब जी दे महान पावन स्थान ते सजे हुए सुंदर दीवाना विच हाजरियां भर रहे दर्शन दीदारे कर रहे गुरु प्यारी खालसा साध संगत जी महाराज साहब जी ने बख्शिश करके सानू ये सत संगत दियां घड़ियां बख्शियां हन। आओ इस समय नूं गुरां दा पवित्र उपदेश सरवण करन वास्ते लेखे विच लाइए। सतगुरु जो सानू लड़ीवार सिख्या दे रहे ने सुन तो पहला एकाग्रता बख्शो रसना करो पवित्र आखो सतनाम श्री वाहे गुरु साहिब जी। सतनाम श्री वाहे गुरु साहिब जी। सतनाम श्री वाहिगुरु साहिब जी। नाज महला पंजवा मन तन तेरा तन भी तेरा। तन तन श्री गुरु ग्रंथ साहिब महाराज दे परम पवित्र अंग 106 दे उत्ते अज दा पावन पवित्र लड़ीवार उपदेश सुभाए मान है। माझ महला पंजवा माझ राग दे अंदर पंचम पातशाह गुरु अर्जन देव महाराज साहिब जी बख्शिश करदे ने। परमेश्वर दे सन्मुख महाराज ने शब्द उचारिया है मन तन तेरा। हे अकाल पुरख वाहेगुरु जी ये जो साडा मन की है सूखम शरीर ये सूखम शरीर भी तेरा ही बख्शिया होया है जीवां नूं ते तन स्थूल शरीर जिहड़ा है ये भी महाराज तुहाडा ही सानूं बख्शिया होया है। तन भी तेरा ते जिहड़े धन इस संसार दे पदार्थ इह कुछ खर्चण वास्ते मिली माया इह भी महाराज सब कुछ तुहाडा ही दित्ता होया साडा कुछ भी नहीं है। तूं ठाकुर स्वामी प्रभ मेरा। तूं ठाकुर स्वामी प्रभ मेरा। हे महाराज तू साडे स्वामी पिछे भी साडे तुसी मालक सी हुण भी महाराज तुसी साडे ठाकर हो साडे सिर दे साईं हो ते मेरे प्रभु जी अगे नूं भी तुसी ही रखवाले होवोगे। पाप जगत दी रखवाली करन वाला तू आप ऐ प्रत पालना तू करदा ऐ माता दे उदर दे विच तू महाराज कृपा करके रखदा है सब कुछ तू ही तू है। असल विच गरीबन वार सतगुरु साहिब जी दी अवस्था तां इह हैगी ही है पर महाराज साहब सच्चे पातशाह नूं इह कहण दी लोड़ ही नहीं सी क्योंकि उह तां रूप उसे दा ही है उही सरूप है। इह सानूं समझाउण दे लई जिस ढंग दे नाल जदों मास्टर ने बच्चे नूं पढ़ने लाउणा होवे ना पहलां अगे अगे बोल के दसदा वी हुण मगर बोल इह खूह दी आवाज़ है भी जिवें खूह आवाज़ जो पहलां मारी है मगरों उही आवाज़ आउंदी है। जो मर्जी सिखा लो न्याणियां नूं ਭਾਵੇਂ ਉਹਨਾਂ ਨੂੰ ਬੱਚਿਆਂ ਨੂੰ ਜੀ ਕਹੋ ਅੱਗੋਂ ਉਹ ਵੀ ਜੀ ਕਹਿਣਗੇ ਭਾਵੇਂ ਗਾਲਾਂ ਕੱਢੀ ਜਾਓ ਉਹ ਵੀ ਗਾਲਾਂ ਕੱਢਣੀਆਂ ਸਿੱਖ ਜਾਣਗੇ। ਜਿਹੋ ਜਿਹਾ ਕੰਮ ਨਿਆਣੇ ਨੂੰ ਸਿਖਾ ਦਿਓ ਸਿੱਖ ਜਾਂਦਾ ਅਤੇ ਸਤਿਗੁਰੂ ਸਾਨੂੰ ਕੀ ਸਿਖਾ ਰਹੇ ਨੇ ਵੀ ਹੇ ਗੁਰਸਿੱਖੋ ਤੁਹਾਡੇ ਜੀਵਨ ਵਿੱਚ ਸ਼ੁਕਰਾਨਾ ਹੋਵੇ ਕਦੀ ਮੈਂ ਨਾ ਕਰਿਓ ਵੀ ਆਹ ਮੈਂ ਕੀਤਾ ਮੇਰਾ ਮੇਰਾ ਕਹਿੰਦੇ ਬਸ ਬੇਨਤੀ ਕਰਿਓ ਮਹਾਰਾਜ ਤੇਰਾ ਹੀ ਹੈ ਸਭ ਕੁਝ ਅੰਦਰ ਪ੍ਰਾਣ ਚੱਲ ਰਹੇ ਨੇ ਉਹ ਵੀ ਤੇਰੇ ਹੀ ਹਨ ਆ ਸਰੀਰ ਇਹ ਵੀ ਤੇਰਾ ਹੈ ਕੋਈ ਧਨ ਪਦਾਰਥ ਹੱਥ ਵਿੱਚ ਆਵੇ ਅਤੇ ਉਹ ਪੈਸੇ ਨੂੰ ਵੇਖ ਕੇ ਬੰਦਾ ਕਹਿੰਦਾ ਵੀ ਮੈਂ ਕੀਤੀ ਕਮਾਈ ਮੇਰਾ ਨਹੀਂ ਮਹਾਰਾਜ ਤੂੰ ਹੀ ਦਿੱਤਾ ਹੈ ਇਹ ਸਾਨੂੰ ਗੁਰੂ ਸਾਹਿਬ ਜੀ ਅਸਲ ਵਿੱਚ ਪੜ੍ਹਾਈ ਕਰਾ ਰਹੇ ਨੇ ਵੀ ਤੂੰ ਆਹ ਸਿੱਖ ਲਾ ਆਨੰਦ ਮਾਣੇਗਾ ਤੇਰਾ ਭਲਾ ਹੋਵੇਗਾ ਵੀ ਪਾਤਸ਼ਾਹ ਤੂੰ ਹੀ ਠਾਕਰ ਹੈ ਉਤਪਤੀ
लैता पालना करन वाला साडा स्वामी तू है, प्रभु समरथ है, फिर सब जीवां दा रखवाला है, मात गर्भ मैं आपन सिमरन दे तह तुम राखन हारे, उत्थे भी तू ही रखिया कीती है, संसार च भी तू ही रखिया करन वाला, परलोक च भी तू ही सहाई है साडा, जीओ पिंड सब रस तुम्हारी। आ जो भी महाराज सूखम स्थूल ये जो कुछ भी मिलया ये सब तेरी रास पूंजी दिती हुई है सन, ये सब तेरी ही रास है, सब तेरी ही पूंजी है, सूक्ष्म स्थूल शरीर जो तू दिता है महाराज, तेरा जोर भू पाला जियो, तेहे को पृथ्वी दे पाला पालन हार, पृथ्वी दे पालक वाहेगुरु जी सब जीवां दे अंदर तेरा ही जोर बख्शिया, तेरी चेतन सत्ता ही काम कर रही है, साडा की जोर है, सब तेरा ही जोर है, शरीर दा बल तेरा है बख्शिया होया, आत्मक बल महाराज सब दे अंदर तेरा है, गल की तेरे आसरे तेरे जोर दे नाल ही सब तुरे फिरदे हां, ये पृथ्वी दे पालनहार सानू सब जीवां नू तेरा ही जोर है, तेरी ही ताकत है, जिहड़े नाम जपदे हन उन्हां विच भी तेरी ताकत है, तेरा ही सहारा है, जिहड़े नहीं भी जपदे उन्हां नू भी बल ते तां ही दित्ता ए, सदा सदा तू है सुखदाई महाराज, सदा ही सदा सदा दो वरां शब्द महाराज ने ए लिखिया, इहदा कारण भी भुलेखा कोई ना रह जावे भी कदी कदी महाराज साहिब कदे सुख दिंदे होणगे, कहिंदे सदा ही भावें सतयुग सी त्रेता सी द्वापर सी हुण कलयुग है जां उह कुझ वरे पहिलां सी कलयुग दे विच जां हुण है जां आउण वाले साल होणगे, भावें माता दा उधर सी बालपण सी जवानी है परोढ़िया होवेगी बढ़ेपा है, हे महाराज सदा सदा तू सुखदाई है, सुख ही दिना है तू, तू तां साडे ते रहमत ही करदा है, सदीव काल अपना नाम जपा के सुख दे देन हारा सुखदाई है सब जीवां नू देन वाला, नेव नेव लागा तेरी पाई महाराज, असी निवदे हां अपने गुणा दे माण वल्लों के भी जिहड़ा कोई गुणा दा हंकार करना उधरों निव के झुक के अते अपनी देह दे अध्यास वल्लों निव के तेरे चरनी लगदे हैं, भाव न्यो न्यो के झुक झुक के पातशाह जी उह तुहाडे अगे नमाणे जे हो करके तुहाडे चरनी लगदे आ, तुहाडी संगत करदे आ, गुरमुखां दा मेल रखदे आ जी, प्यार कमावा जी तुद पावा, पातशाह जी भाव भगती दी कार नूं असी कमावा कमाउणा करदे आ, जिहड़ी भगती दी कार तुहानूं पावा पाउंदी चंगी लगदी है, ਭਾਵ ਕਿ ਜਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ ਪਾਉਂਦਾ ਹੈ ਅਸੀਂ ਉਹੀ ਕਰਦੇ ਹਾਂ, ਤੂੰ ਦੀ ਦਇਆਲਾ ਜੀਓ, ਪਰ ਮਹਾਰਾਜ ਆਪਣੇ ਆਪ ਬੰਦਗੀ ਹੁੰਦੀ ਨਹੀਂ ਹੈ, ਜਦੋਂ ਤੂੰ ਆਪ ਹੀ ਦਇਆਲੂ ਹੋ ਕੇ ਪਾਤਸ਼ਾਹ ਜੀ ਨਾਮ ਦੀ ਦਾਤ ਬਖਸ਼ੇ ਨਾ ਤਦੋਂ ਹੀ ਤੇਰਾ ਨਾਮ ਜਪਿਆ ਜਾਂਦਾ ਹੈ, ਜਾਂ ਕਾਰ ਕਮਾਵਾ ਆਪ ਜੀ ਦੀ ਬਖਸ਼ੀ ਹੋਈ ਨਾਮ ਦੀ ਭਾਉ ਭਗਤੀ ਦੀ ਸੇਵਾ ਦੀ ਕਾਰ ਨੂੰ ਕਮਾਉਂਦੇ ਹਾਂ, ਕਾਰ ਸੇਵਾ ਕਰਦੇ ਹਾਂ ਮਹਾਰਾਜ ਅਸੀਂ, ਪਰ ਸਾਡੀ ਕੀਤੀ ਸੇਵਾ ਸਾਡੀ ਕੀਤੀ ਭਗਤੀ ਇਹ ਤਦੋਂ ਹੀ ਪ੍ਰਵਾਨ ਹੋਵੇਗੀ ਜੇ ਤੁਧ ਭਾਵਾ, ਜੇ ਤੈਨੂੰ ਮਹਾਰਾਜ ਭਾ ਜਾਵੇ ਸਾਡੀ ਭਗਤੀ, ਕੰਮ ਤਾਂ ਬਹੁਤ ਕਰੀਦਾ ਹੈ ਪਰ ਜਿਹੜਾ ਭਾਵੇ ਜਿਹੜਾ ਕਿਸੇ ਨੂੰ ਚੰਗਾ ਲੱਗੇ ਜਿਹਦੇ ਵਾਸਤੇ ਕਰਨਾ ਹੋਵੇ, ਕੰਮ ਕਰਨ ਦਾ ਤਾਂ ਹੀ ਲਾਭ ਹੈ ਨਾ ਮਹਾਰਾਜ, ਕਹਿਣ ਨੂੰ ਤਾਂ ਅਸੀਂ ਜ਼ਰੂਰ ਬੰਦਗੀ ਕਰਦੇ ਹਾਂ ਪਰ ਜੇ ਤੈਨੂੰ ਭਾ ਜਾਈਏ ਮੇਰੀ ਮਿਹਨਤ ਫਿਰ ਸਫਲੀ ਹੋਵੇ, ਜੇ ਤੇਰੀ ਕਿਰਪਾ ਹੋ ਗਈ ਤੈਨੂੰ ਚੰਗਾ ਲੱਗ ਆਇਆ ਫਿਰ ਸਾਡੀ ਭਗਤੀ ਕੀਤੀ ਸਫਲੀ ਹੈ, ਨਹੀਂ ਤਾਂ ਉਹ ਹਉਮੈ ਦੀਆਂ ਗੱਲਾਂ ਹੀ ਹੋਣਗੀਆਂ ਜੀ, ਅਸੀਂ ਇੰਨੇ ਪਾਠ ਕੀਤੇ ਇੰਨੇ ਚਿਰ ਬੰਦਗੀ ਕੀਤੀ ਇੰਨਾ ਚਿਰ ਸੇਵਾ ਕਰਦੇ ਰਹੇ, ਜੇ ਵਾਹਿਗੁਰੂ ਨੂੰ ਭਾਈ ਨਾ ਸਾਡੀ ਕਾਰ, ਜੇ ਪਰਮੇਸ਼ਰ ਨੂੰ ਚੰਗੀ ਨਾ ਲੱਗੀ ਫਿਰ ਤਾਂ ਸਭ ਕੁਝ ਗਿਆ, ਅਤੇ ਵਾਹਿਗੁਰੂ ਨੂੰ ਭਾਈ ਦਾ ਕਿਵੇਂ ਹੈ, ਬਾਲਕ ਨੂੰ ਭਾਈ ਦਾ ਤਾਂ ਹੈ ਜਦੋਂ ਪਰਮੇਸ਼ੁਰ ਅਕਾਲ ਪੁਰਖ ਆਪ ਹੀ ਦਇਆ ਕਰਦਾ ਹੈ, ਉਹਨੂੰ ਭਾਈ ਦਾ ਵੀ ਉਦੋਂ ਹੀ ਹੈ, ਚੰਗੇ ਵੀ ਉਦੋਂ ਲੱਗੀਦਾ ਜਦੋਂ ਪਰਮੇਸ਼ੁਰ ਮਿਹਰਬਾਨ ਹੁੰਦਾ ਹੈ, ਹੇ ਮਹਾਰਾਜ ਸਾਹਿਬ ਜੀ ਅਗਲੀ ਅੱਧੀ ਤੁਕ।
कार कमावै जी तुद पावै जहां तू दी दयाला जी। हे दयालु पातशाह जदों तू आप ही रहमत करके बंदगी दी दात बख्शे बंदगी करा लवे तां फिर तेनूं पा जाईदा है बंदगी सफल हो जांदी है ओही बंदगी कीती सफली है जड़ी तेनू चंगी लगे। प्रभ तुम ती लहना तू मेरा गहना। पातशाह कहिंदे हे प्रभु जी असी सब कुछ तेरे को ही लैना है ए नाम दियां दातां भाव भगती दियां सब कुछ तेरे पासों लईयां ने क्योंकि तुसी आप जी मेरे गहना रूप हो। गहना की हुंदा है ਆਪਾਂ ਸੱਜਣ ਵਾਸਤੇ ਵੀ ਫੱਬਣ ਵਾਸਤੇ ਗਹਿਣਾ ਪਾਉਂਦੇ ਹਾਂ ਨਾ ਜੀ ਵੀ ਸੋਹਣੇ ਫੱਬੀਏ ਅਤੇ ਪੰਚਮ ਪਾਤਸ਼ਾਹ ਕਹਿੰਦੇ ਵਾਹਿਗੁਰੂ ਜੀ ਤੂੰ ਮੇਰਾ ਗਹਿਣਾ ਭੂਖਸ਼ਤ ਰੂਪ ਹੈ ਤੈਨੂੰ ਹਿਰਦੇ ਦੇ ਵਿੱਚ ਅਸੀਂ ਵਸਾਇਆ ਧਾਰਨ ਕੀਤਾ ਹੈ ਇਹੀ ਸਾਡੀ ਸ਼ੋਭਾ ਹੈ। ਜਿਵੇਂ ਮਾਤਾ ਗੰਗਾ ਜੀ ਕਰਾਂ ਆਪਣੀਆਂ ਸਹੇਲੀਆਂ ਨਾਲ ਅੰਮ੍ਰਿਤਸਰ ਸਾਹਿਬ ਤੋਂ ਸਖੀਆਂ ਭੈਣਾਂ ਨਾਲ ਤਰਨ ਤਾਰਨ ਇਸ਼ਨਾਨ ਕਰਨ ਗਏ ਮੱਸਿਆ ਦਾ ਗੁਰੂ ਸਾਹਿਬ ਨੇ ਆਪ ਹੀ ਭੇਜਿਆ ਪੰਜਵੇਂ ਪਾਤਸ਼ਾਹ ਨੇ। ਆ ਜਿੰਨੀਆਂ ਵੀ ਹੋਰ ਬੀਬੀਆਂ ਸਨ ਕਿਸੇ ਨੇ ਕੈਂਠਾ ਪਾਇਆ ਕਿਸੇ ਨੇ ਟਿੱਕਾ ਲਾਇਆ ਕਿਸੇ ਨੇ ਕੰਨਾਂ ਦੇ ਗਹਿਣੇ ਪਾਏ ਆ ਕਿਸੇ ਨੇ ਹਾਰ ਪਾਇਆ ਛਾਪਾਂ ਕੜੇ ਪਾਏ ਨੇ ਅਤੇ ਮਾਤਾ ਜੀ ਨਾ ਕੰਨਾਂ 'ਚ ਕੁਝ ਹੈ ਕਿਸੇ ਤਰ੍ਹਾਂ ਦਾ ਗਹਿਣਾ ਨਹੀਂ ਸਰੀਰ ਦੇ ਅੰਗ 'ਤੇ ਤਾਂ ਪਰ ਉਹ ਸਾਰੀਆਂ ਰਲ ਕੇ ਕਹਿਣ ਲੱਗੀਆਂ ਜੀ ਵੇਖੋ ਤੁਸੀਂ ਤਾਂ ਗੁਰੂ ਸਾਹਿਬ ਦੇ ਮਹਿਲ ਹੋ ਉਹ ਕਰਮੋ ਜੋ ਹੈ ਤੁਹਾਡੀ ਜੋ ਜਠਾਣੀ ਹੈ ਉਹਨਾਂ ਕੋਲ ਤਾਂ ਕੋਈ ਵਡਿਆਈ ਵੀ ਨਹੀਂ ਹੈ ਉਹ ਕਿੰਨੇ ਕਿੰਨੇ ਗਹਿਣੇ ਪਾ ਕੇ ਰੱਖਦੀ ਹੈ ਤੁਸੀਂ ਗਹਿਣਾ ਕਿਉਂ ਨਹੀਂ ਪਾਉਂਦੇ ਕੋਈ ਤੁਹਾਡੇ ਘਰ ਵਿੱਚ ਕੋਈ ਕਮੀ ਹੈ। ਉਹਨਾਂ ਸਾਰੀਆਂ ਨੇ ਜਦੋਂ ਕਿਹਾ ਤਾਂ ਮਾਤਾ ਜੀ ਦੇ ਉਹ ਸੰਗਤ ਦਾ ਅਸਰ ਜਿਹਾ ਹੋ ਗਿਆ ਆ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਕਿਹਾ ਵੀ ਸਾਡੀਆਂ ਜੋ ਸਖੀਆਂ ਨੇ ਉਹ ਸਾਰੀਆਂ ਹੀ ਗਹਿਣੇ ਪਾਉਂਦੀਆਂ ਹਨ ਪਰ ਮਹਾਰਾਜ ਅਸੀਂ ਕੋਈ ਗਹਿਣਾ ਨਹੀਂ ਪਾਇਆ ਤੁਸੀਂ ਦਿਓ ਆਗਿਆ ਕੋਈ ਗਹਿਣਾ ਪਾ ਲਈਏ ਸਾਨੂੰ ਵੀ ਗਹਿਣੇ ਲੈ ਕੇ ਦਿਓ। ਤਾਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਹੇ ਗੰਗਾ ਜੀ ਉਹ ਜਿਹੜੇ ਗਹਿਣੇ ਉਹ ਪਾਉਂਦੀਆਂ ਹਨ ਸਭ ਮਾਈਆਂ ਇਹ ਝੂਠੇ ਨੇ ਝੂਠੀ ਸ਼ੋਭਾ ਹੈ ਅਸੀਂ ਤੁਹਾਨੂੰ ਸੱਚਾ ਗਹਿਣਾ ਦਿੰਦੇ ਹਾਂ। ਮਹਾਰਾਜ ਉਹ ਕਿਹੜਾ ਫਿਰ ਉਦੋਂ ਮਹਾਰਾਜ ਨੇ 52 ਅੱਖਰੀ ਬਾਣੀ ਉਚਾਰੀ ਪੰਚਮ ਪਾਤਸ਼ਾਹ ਨੇ ਅਤੇ 52 ਅੱਖਰੀ ਬਾਣੀ ਉਚਾਰਨ ਕਰਕੇ ਅਤੇ ਮਾਤਾ ਗੰਗਾ ਜੀ ਨੂੰ ਕਹਿੰਦੇ ਵੀ ਇਹੀ ਗਹਿਣਾ ਹੈ ਇਹਨੂੰ ਆਪਣੇ ਅੰਦਰ ਵਸਾਓ ਇਹਦੇ ਨਾਲ ਸ਼ੋਭਾ ਲੋਕ ਪਰਲੋਕ 'ਚ ਹੋਵੇਗੀ। ਉਹ ਤਾਂ ਗਹਿਣੇ ਦੀ ਸ਼ੋਭਾ ਕੁਝ ਸਮੇਂ ਦੀ ਹੈ ਉਹ ਵੀ ਝੂਠੀ ਹੈ ਅਤੇ ਉਹ ਵੀ ਸੰਸਾਰ ਦੀ ਹੈ ਪਰ ਇਹ ਜਦੋਂ ਤੁਸੀਂ ਬਾਣੀ ਦਾ ਗਹਿਣਾ ਆਪਣੇ ਹਿਰਦੇ 'ਚ ਵਸਾਓਗੇ ਤਾਂ ਲੋਕ ਪਰਲੋਕ ਵਿੱਚ ਸ਼ੋਭਾ ਪਾਓਗੇ। ਇਵੇਂ ਮਹਾਰਾਜ ਸਾਹਿਬ ਜੀ ਨੇ ਫਿਰ ਮਾਤਾ ਜੀ ਨੂੰ ਗੁਰਬਾਣੀ ਰੂਪੀ ਗਹਿਣਾ ਬਖਸ਼ਿਆ ਸੀ। ਇੱਥੇ ਵੀ ਪਾਤਸ਼ਾਹ ਇਹੀ ਕਹਿ ਰਹੇ ਵੀ ਵਾਹਿਗੁਰੂ ਜੀ ਉਹ ਸਾਡਾ ਗਹਿਣਾ ਰੂਪ ਤੂੰ ਹੀ ਹੈ ਤੇਰੇ ਕਰਕੇ ਹੀ ਸ਼ੋਭਾ ਹੈ ਜਾਂ ਗਹਿਣਾ ਨਾਮ ਗ੍ਰਹਿਣ ਕਰਨ ਦਾ ਵੀ ਹੈ ਵੀ ਤੈਨੂੰ ਹੀ ਮਹਾਰਾਜ ਅਸੀਂ ਗ੍ਰਹਿਣ ਕੀਤਾ ਧਾਰਿਆ ਦਿਲ ਵਿੱਚ ਵਸਾਇਆ ਹੋਇਆ ਹੈ ਜਾਂ ਗਹਿਣਾ ਆਸਰੇ ਨੂੰ ਵੀ ਕਹਿੰਦੇ ਨੇ ਇਹ ਮਹਾਰਾਜ ਸਾਡਾ ਗਹਿਣਾ ਆਸਰਾ ਤੇ ਤੂੰ ਹੀ ਹੈ ਤੇਰੇ ਤੋਂ ਬਿਨਾਂ ਸਾਡਾ ਕੋਈ ਆਸਰਾ ਸਹਾਰਾ ਨਹੀਂ ਹੈ। ਜੋ ਤੂੰ ਦੇਹੀ ਸੋਈ ਸੁਖ ਸਹਿਣਾ ਜੋ ਤੂੰ ਦੇਹ ਜੋ ਵੀ ਮਹਾਰਾਜ ਤੂੰ ਸਾਨੂੰ ਦਿੰਦਾ ਹੈ ਸੋਈ ਸੁਖ ਸਹਿਣਾ ਉਹੀ ਅਸੀਂ ਸੁਖ ਕਰਕੇ ਹੀ ਸਹਾਰਨਾ ਕਰਦੇ ਹਾਂ ਭਾਵ ਕਿ ਜੋ ਵੀ ਤੇਰੇ ਭਾਣੇ ਵਿੱਚ ਦਾਤ ਮਿਲ ਜਾਵੇ ਜਿਵੇਂ ਅਸੀਂ ਜੀਵ ਦੁੱਖ ਵੀ ਮੰਨਦੇ ਹਾਂ ਅਤੇ ਸੁੱਖ ਵੀ ਮੰਨਦੇ ਹਾਂ ਦੁੱਖ ਜ਼ਿਆਦਾ ਮਨਾਉਂਦੇ ਹਾਂ ਅਤੇ ਸੁੱਖ ਕਦੀ ਕਦੀ ਮਨਾਉਂਦੇ ਹਾਂ ਪਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਤੇਰੀ ਜੋ ਵੀ ਬਖਸ਼ਿਸ਼ ਹੋਵੇ ਕੁਝ ਸਾਨੂੰ ਦੇ ਦੇਵੇਂ ਕੁਝ ਸਾਡੇ ਕੋਲ ਲੈ ਲਵੇਂ ਕੁਝ ਸਾਨੂੰ ਖੁਸ਼ਹਾਲੀ ਆ ਜਾਵੇ ਕੁਝ ਤੰਗੀ ਆ ਜਾਵੇ ਅਸੀਂ ਸੁੱਖ ਕਰਕੇ ਹੀ ਸਹਾਰਦੇ ਹਾਂ ਵੀ ਪਾਤਸ਼ਾਹ ਜੋ ਵੀ ਤੂੰ ਬਖਸ਼ਿਆ ਉਹ ਸਾਡੇ ਭਲੇ ਵਾਸਤੇ ਹੀ ਹੈ। ਜਿਵੇਂ ਮਾਸਟਰ ਬੱਚਿਆਂ ਨੂੰ ਕਈ ਵਾਰ ਸੋਟੀ ਦੇ ਨਾਲ ਮਾਰ ਵੀ ਕਰ ਦਿੰਦੇ ਨੇ ਕੁਟਾਈ ਵੀ ਕਰ ਦਿੰਦੇ ਪਰ ਉਹ ਕੁਟਾਈ ਉਹ ਮਾਰ ਵੀ ਸਾਧ ਸੰਗਤ ਉਹਨਾਂ ਦੇ ਭਲੇ ਵਾਸਤੇ ਹੀ ਹੈ। ਮਾਪੇ ਗਲਤ ਕੰਮ ਕਰਦੇ ਨਿਆਣਿਆਂ ਨੂੰ ਝਿੜਕ ਦਿੰਦੇ ਹਨ ਉਹ ਝਿੜਕ ਵੀ ਨਿਆਣਿਆਂ ਦੇ ਭਲੇ ਵਾਸਤੇ ਹੀ ਹੈ ਨਾ ਉਹਨਾਂ ਦੇ ਸੁੱਖ ਵਾਸਤੇ ਹੀ ਹੈ। ਹੁਣ ਬੱਚੇ ਨੂੰ ਸਕੂਲ ਜਾਣ ਨੂੰ ਚਿੱਤ ਤਾਂ ਨਹੀਂ ਕਰਦਾ ਕੋਈ ਵਿਰਲਾ ਹੀ ਹੁੰਦਾ ਜਿਹੜਾ ਦਿਲੋਂ ਜਾਂਦਾ ਬਹੁਤਿਆਂ ਨੂੰ ਧੱਕ ਧੱਕ ਕੇ ਘੱਲਣਾ ਤਾਂ ਪੈਂਦਾ ਹੈ ਨਾ ਕੋਈ ਪ੍ਰੇਮ ਨਾ ਕਹੇ ਕੋਈ ਲਾਲਚ ਦੇਵੇ ਕੋਈ ਡਾਂਟ ਪਾਵੇ ਡਰ ਦੇਵੇ ਪਰ ਹੈ ਤਾਂ ਉਹਨਾਂ ਦੇ ਸੁੱਖ ਵਾਸਤੇ ਹੀ ਹੈ ਨਾ।
इस तरह महाराज साहब कई बार परखा करन दे लई दुख शरीर दियां मुसीबतां कई कुछ तंगियां तुंगियां जीआं ये विखा दिंदे ने भी भला ये डोलदा। पातशाह कहिंदे भी हे वाहिगुरु कोई तंगी आ जाए कोई शरीर नूं दुख दई जावे असी जो कुछ भी तू दिना है असी सुख करके ही सहारदे हां। तत्ती लोह दे चौंकड़ा वेखो महाराज ने मारिया सतगुरु साहब जी ने अपने शीश विच तत्ता रेता पवाया पंजवें पातशाह। महाराज साहब जी ने उबलदे देगे दे विच भी साध संगत शरीर अपना जिहड़ा है उहनूं कष्ट दवा लिया पर उहनूं भी सुख रूपी करके सहारिया जिवें इत्थे पातशाह ने वचन कीता है ना ये अपने जीवन विच निभा के विखाया। कली कहण दी गल नहीं है असल सानू जना रहे ने भी एवें लांभे जे ना देंदे रहा करो हर वेले वाहेगुरु जो भी करे उन्हूं सुख करके ही मन लिया करो भी भला ही है भी साडा इहदे विच दुख आवे ते समझो भी साढ़े ही कोई पाप कट रहा है परमेशर सुख आवे तां भी हंकार ना करो भी साढ़े च सुखां वाला कोई कर्म तो है नहीं सी ये भी मालक दियां बख्शिशां ने जो भी है महाराज साहब तू सानू दिना है असी उन्हूं सुख करके ही मनते हाँ सहारते हाँ जी। जिथे रखे बैकुंठ तिथे गल की भी जिथे भी महाराज तू सानू रखदा साडे वास्ते तो उत्थे ही बैकुंठ है उही सचखंड है साडे वास्ते। वेखो ये अवस्था की गल होंदी है ना नहीं तो साडे साध संगत गिले शिकवे ही नहीं मुकते कोई ना कोई गिला शिकवा बनिया ही रहिंदा है। पर गुरु अर्जन देव महाराज साहब कहिंदे हे वाहिगुरु जिथे भी तू सानू रख लवे उत्थे ही साडे वास्ते सचखंड है साडे वास्ते हरिमंदर साहब बैठिया भी सचखंड ही सी साडे वास्ते हुण लाहौर आ के चंदू की हवेली विच भी सचखंड ही है। सचखंड तो भाव हुंदा वैकुंठ तो भाव हुंदा भी सदा आनंद विच रहना सदा खिड़े रहना सदा खुश रहना सदा सहूलतां दे सहत अपने आप नूं मनना। धन गुरु अर्जन देव साहब कहिंदे वाहिगुरु सानू जिथे भी तू रखे भाव अपनी रजा दे विच जो भी साडे ते तू भाणा वरताए साडे लई तां उही सचखंड तू सबना की प्रतपल जीव हे महाराज तू सारे जीवां दे ताई प्रतपालना करदा है अपने प्यारियां नूं भाव भगती नाम दी दात दे करके उन्हां दी आत्मक जीवन विच प्रतपालना करदा सब 84 लख जूनां नूं रिजक दे के उन्हां दी प्रतपालना करदा है। ते समझा महाराज सानू रहे ने भी गुरसिखो जेड़े थां महाराज रखे ना कहिंदे उत्थे ही खुश रहना चाहीदा एवें गिले शिकवे ना करदे रहा करो मेरा हक आ बनदा सी मैनूं आ चाहीदा सी मैं इत्थे जाणा सी जिथे मालक रखे कहिंदे उत्थे ही खुश रहो प्रतपालना करदा है साडी। सिमर सिमर नानक सुख पाया ते जे सिख कोई आखे भी महाराज ए इन्नी वड्डी अवस्था तुसी कित्थों पाई है भी जिथे भी होवो उत्थे वैकुंठ है जो रब दवे उही सुख है ए महाराज अवस्था किवें मिली है ये किवें तुहानू आनंद मिलिया तो गुरु अर्जन देव साहब कहिंदे भी सिमरन करके सिमर सिमर नानक सुख पाया कहिंदे आउंदे जांदे साहां ना वाहिगुरु का सिमरन नहीं असी करना छड्डिया ये सिमरन कर करके ये सुख पाया है सुख स्वरूप वाहिगुरु नूं पाया है सुख वाली अवस्था नूं पाउणा कीता है हे महाराज तेनू सिमर सिमर के असी सुखी होए हां। आठ पहर तेरी गुण गाए गल की अठे पहर ही तेरे गुणी गाउंदे हैं तेरी महिमा तेरी वड़ियाई ही करदे रहिंदे हां जी। सगल मनोरथ पूरन होई जिस करके नाम जपदे हां गुण गाउंदे हां सारे ही जड़े मनोरथ सन ओह साडे पूरे हो गए ने हरिमंदर साहिब दी रचना अमृतसर साहिब दी संपूर्णता सत संगत सिखां दे भले वास्ते गुरबाणी दा जहाज सत संगत ये जिन्ने भी मनोरथ सन सिखां दे ओह सारे ही पूर्ण हो गए हन वाहिगुरु जी तुहाडे कृपा करके नाम जप के ये जना सानू ये रहे ने भी तुहाडे मन दा कोई भी मनोरथ होवे तां नाम जपिया करो गुण गाया करो सब दाता मिल जांदियां हन जी। कदी ना हुई दुखाला जीओ ते पंचम पातशाह कहिंदे हुण ऐसी वाहिगुरु तुहाडी कृपा होई है भी मन कदी भी दुखाला नहीं साडा होवेगा कदी भी दुखी नहीं होवांगे जी जम्मण मरण विच पै के माज महला पंजवा अतः गुरु अर्जन देव महाराज
साहब अगे होर मीह का प्रकार लैके गुरु की बख्शिश हो रही है जो वह दसते हैं। बार ब्रह्म प्रभ मीह पठाया, हाँ बड़े लंबे समय बाद औड़ लगी तो मीह पिया, गुरु अर्जन देव साहब सचे पातशाह कहिंदे भाई परमेश्वर का शुकराना करो। कईआं नूं हुंदा कहिंदे भी इंद्र ओ वेखो इंद्र की कृपा होगी, महाराज कहिंदे नहीं भाई इंद्र दे की वास्ता पार ब्रह्म जो पापा पुन्ना तो परे ब्रह्म व्यापक रूप दे प्रभु जो सम्राट है उस परमेश्वर ने ये मेघ नूं बदल नूं इंद्र नूं पठाया भेजिया है वर्खा करन वास्ते। जल थल महियल दह दिस वरसाया, जल पानी आली थावां दे थल खुशक सब थावां दे महियल विच ते दह दिस दसां दिशावां दे विच ही ओ वरसाया वर्खा हो आई है सब थावां ते मीह पै गया है। शांत पई बुझी सब तृष्णा, जेठाड़े दे दिन सी ना बहुत तपश पै रही सी ते मालक इदां करदा ही है जे ओह तप तपाउंदा है तां ठंडिया वी कर दिंदा, उहने निजम ही इह बणाया वी बहुत गर्मी पै गई जी बहुत तप गए जी बहुत, ओह फिर मीह पा दिंदा फिर कहिंदे जी हुण ठीक है हुण शांति हो गई ਹੁਣ ਤਪਸ਼ ਮਿਟ ਗਈ ਹੈ ਠੰਡ ਵਰਤ ਗਈ ਹੈ। ਇਸੇ ਤਰ੍ਹਾਂ ਫਿਰ ਪਰਮੇਸ਼ੁਰ ਮੀਂਹ ਪਾਉਂਦਾ ਜਦੋਂ ਸ਼ਾਂਤ ਭਈ ਕਹਿੰਦੇ ਐਨ ਸ਼ਾਂਤੀ ਆ ਗਈ ਸਭ ਨੂੰ ਅਤੇ ਬੁਝੀ ਸਭ ਤ੍ਰਿਸ਼ਨਾ ਅਤੇ ਪਾਣੀ ਦੀ ਜਿਹੜੀ ਤ੍ਰਿਸ਼ਨਾ ਪਿਆਸ ਸੀ ਉਹ ਵੀ ਸਾਰੀ ਬੁਝ ਗਈ ਦੂਰ ਹੋ ਗਈ ਹੈ ਮੀਂਹ ਪੈਣ ਕਰਕੇ। ਆਨੰਦ ਪਾਇਆ ਸਭ ਠਾਈ ਜੀਵ, ਸਭ ਥਾਵਾਂ ਦਾ ਹੀ ਆਨੰਦ ਹੋਇਆ ਜਿੱਥੇ ਜਿੱਥੇ ਵੀ ਦਸ਼ਾਂ ਦਿਸ਼ਾਵਾਂ ਸਭ ਥਾਵਾਂ ਦੇ ਮੀਂਹ ਪੈਣ ਕਰਕੇ ਲੋਕ ਖੁਸ਼ ਹੋ ਗਏ ਹਨ, ਸਭ ਪ੍ਰਿਥਵੀ ਵੀ ਜਿਹੜੀ ਤਪਸ ਤੋਂ ਰਹਿਤ ਹੋ ਗਈ ਹੈ। ਇੱਦਾਂ ਮਹਾਰਾਜ ਸਾਹਿਬ ਨੇ ਤਾਂ ਬਾਹਰੀ ਤੌਰ 'ਤੇ ਜੋ ਸ਼ੁਕਰਾਨਾ ਕੀਤਾ ਇਹ ਵੀ ਸਾਨੂੰ ਜਾਚ ਹੀ ਸਿਖਾਈ ਵੀ ਸਭ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਹੈ। ਫਿਰ ਇਸੇ ਪ੍ਰਕਾਰ ਅੰਤਰੀਵ ਅਰਥ ਕਹਿੰਦੇ ਹਨ, ਪਾਰ ਬ੍ਰਹਮ ਪ੍ਰਭ ਮੀਗ ਪਠਾਇਆ, ਇਹਦੇ ਜੋ ਪਾਰ ਬ੍ਰਹਮ ਪ੍ਰਭੂ ਪਰਮੇਸ਼ਰ ਹੈ ਉਸ ਵਾਹਿਗੁਰੂ ਨੇ ਆਪ ਹੀ ਮੇਘ ਬੱਦਲ ਰੂਪ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਪਠਾਇਆ ਜਗਤ ਵਿੱਚ ਭੇਜਿਆ ਹੈ ਜਗਤ ਦੀ ਕਲਿਆਣ ਕਰਨ ਵਾਸਤੇ, ਕਿਉਂਕਿ ਜਿਵੇਂ ਜੇਠ ਹਾੜੇ ਦੀ ਗਰਮੀ ਦੀ ਤਪਸ਼ ਤੋਂ ਲੋਕਾਂ ਨੂੰ ਠੰਡ ਵਰਤਾਉਣ ਲਈ ਮੀਂਹ ਪਾਉਂਦਾ ਹੈ ਪਾਤਸ਼ਾਹ, ਇਵੇਂ ਹੀ ਜਦੋਂ ਸ੍ਰਿਸ਼ਟੀ ਤਪਦੀ ਹੈ ਤ੍ਰਿਸ਼ਨਾ ਈਰਖਾ ਵਕਾਰਾਂ ਦੀ ਅੱਗ ਦੇ ਵਿੱਚ ਉਹਨਾਂ ਦੇ ਹਿਰਦਿਆਂ ਵਿੱਚ ਸ਼ਾਂਤੀ ਰੂਪੀ ਠੰਡ ਵਰਤਾਉਣ ਦੇ ਵਾਸਤੇ ਪਰਮੇਸ਼ੁਰ ਫਿਰ ਨਾਮ ਉਪਦੇਸ਼ ਦੀ ਵਰਖਾ ਕਰਦਾ ਹੈ। ਉਹ ਵਰਖਾ ਕਿਵੇਂ ਕਰਦਾ? ਵਾਹਿਗੁਰੂ ਗੁਰਾਂ ਨੂੰ ਭੇਜਿਆ ਗੁਰੂ ਨਾਨਕ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਬੱਦਲ ਨੂੰ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਪਠਾਇਆ ਕੀ ਭੇਜਿਆ ਘੱਲਿਆ, ਵਾਹਿਗੁਰੂ ਨੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਸੰਸਾਰ ਦੇ ਵਿੱਚ ਬੱਦਲ ਰੂਪ ਕਰਕੇ ਭੇਜਿਆ ਵੀ ਜਾਓ ਇਹਨਾਂ ਦੀ ਕਲਿਆਣ ਕਰੋ। ਜਲ ਥਲ ਮਹੀਅਲ ਦਹ ਦਿਸ ਵਰਸਾਇਆ, ਤੇ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟ ਹੋਏ ਤਾਂ ਉਹਨਾਂ ਨੇ ਨਾਮ ਦੀ ਵਰਖਾ ਕੀਤੀ, ਫਿਰ ਉਪਦੇਸ਼ ਦੀ ਵਰਖਾ ਕੀਤੀ, ਉਪਦੇਸ਼ ਦਿੱਤਾ, ਉਪਦੇਸ਼ ਦੇ ਵਿੱਚੋਂ ਜਗਤ ਦੀ ਕਲਿਆਣ ਦਾ ਨਾਮ ਰੂਪੀ ਜਲ ਵਰਸਿਆ ਫਿਰ, ਅਤੇ ਉਹ ਜਲ ਦੀ ਉਹ ਨਾਮ ਦੀ ਵਰਖਾ ਕਹਿੰਦੇ ਜਲ ਜਲ ਪਾਣੀ ਵਾਲੀ ਥਾਂ ਦੀ ਨਿਹਾਈ, ਜਿਹੜੇ ਪਹਿਲਾਂ ਹੀ ਪ੍ਰੇਮੀ ਸਨ ਉਹ ਵੀ ਨਿਹਾਲ ਹੋ ਗਏ ਮਹਾਰਾਜ ਦੀ ਬਾਣੀ ਸੁਣ ਕੇ। ਥਲ ਦੀ ਨਿਹਾਈ ਜਿਵੇਂ ਮਾਰੂ ਥਲ ਖੁਸ਼ਕ ਹੁੰਦਾ ਹੈ, ਇਵੇਂ ਜਿਹੜੇ ਪਦਾਰਥਾਂ ਦੀ ਖਾਹਿਸ਼ ਰੱਖਣ ਵਾਲੇ ਸਨ ਜਿਨ੍ਹਾਂ ਦੇ ਮਨ ਦੇ ਵਿੱਚ ਇਹ ਸੀ ਵੀ ਅਸੀਂ ਬੰਦਗੀ ਕਰੀਏ ਤਾਂ ਸਾਨੂੰ ਆਹ ਪਦਾਰਥ ਹੋਵੇ, ਜਿਨ੍ਹਾਂ ਦੇ ਅੰਦਰ ਕੋਈ ਨਾ ਕੋਈ ਕਾਮਨਾ ਹੋਵੇ ਇੱਛਾ ਹੋਵੇ, ਇੱਛਾਵਾਂ ਵਾਲੇ ਜਿਹੜੇ ਮਾਰੂ ਥਲ ਦੀ ਨਿਆਈ ਸਨ, ਅਤੇ ਮਹੀ ਨਾਮ ਹੈ ਪ੍ਰਿਥਵੀ ਦਾ, ਜਿਹੜੇ ਪ੍ਰਿਥਵੀ ਦੀ ਨਿਆਈ ਜਿਵੇਂ ਧਰਤੀ ਸਿੱਧੀ ਹੁੰਦੀ ਹੈ ਐਵੇਂ ਸਿੱਧੀ ਬੁੱਧ ਵਾਲੇ ਭਾਵ ਕੇ ਚੰਗੀ ਅਕਲ ਵਾਲੇ ਖਿਮਾ ਵਾਲੇ ਸਹਾਰਨ ਸ਼ਕਤੀ ਵਾਲੇ ਉਹ ਵੀ ਮਹਾਰਾਜ ਨੇ ਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕਰ ਦਿੱਤੇ, ਅਤੇ ਮਾਰੂ ਥਲ ਵਰਗੇ ਪਦਾਰਥਾਂ ਦੀ ਇੱਛਾ ਵਾਲਿਆਂ ਨੂੰ ਵੀ ਨਿਹਾਲ ਕਰ ਦਿੱਤਾ, ਅਤੇ ਅਲ ਕੀ ਹੈ ਆਕਾਸ਼, ਆਕਾਸ਼ ਦੀ ਨਿਆਈ ਜਿਹੜੇ ਸ਼ੁੱਧ ਚਿੱਤ ਵਾਲੇ ਸਨ ਉਹਨਾਂ ਨੂੰ ਵੀ ਗੁਰੂ ਸਾਹਿਬ ਜੀ ਨੇ ਨਾਮ ਦੀ ਦਾਤ ਬਖਸ਼ ਕੇ ਗੁਰੂ ਨਾਨਕ ਸਾਹਿਬ ਨੇ ਨਿਹਾਲ ਕਰ ਦਿੱਤਾ। ਗੱਲ ਕੀ ਵੀ ਦਹਿ ਦਿਸ ਦਸਾਂ ਦਿਸ਼ਾਵਾਂ ਨੂੰ ਵਰੋ ਸਾ ਦਿੱਤਾ ਮਹਾਰਾਜ ਗੁਰੂ ਨਾਨਕ ਦੇਵ ਪਾਤਸ਼ਾਹ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਬਹੁਤ ਥਾਵਾਂ 'ਤੇ ਗਏ, ਅਨੇਕਾਂ ਜੀਵਾਂ ਦੀ ਕਲਿਆਣ ਕੀਤੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ।
कई थावां दी तां सानूं खोज ही नहीं हो सकी, उह सहीजे सहीजे पता लग रहा खोजां हो रही। एक नवा ही कोई नगर चीन दे विच गुरु नानक साहब दे नाम ते वसिया इस तरह की कोई खोज निकल के आई है भी वह चीन विच नगर का नाम ही गुरु नानक साहब के नाम ते है। उन्हें अपने हिसाब नाल उत्थे मंदिर बनाया है। इस तरह कई इलाके ने जिथों तिकर साड़ी पहुँच सहजे सहजे हो रही है ता पता लग रहा है भी गुरु नानक देव पातशाह ता असी ता इथे इथे सोचा महाराज ता सब थावां ते गए ने, क्योंकि दसो दिशावां नूं सतगुरु नानक देव महाराज साहब जी ने वरोसाया है अपने पावन उपदेश की वरखा करके नाम रूपी जल दे नाल सब नू निहाल कर दिता। शांत भई बूझी सब त्रिसना, शांत भई वकारा नाल तड़फ रहे सी जेड़े कल युग दे समय दे विच जिवें जेठ ते हाड़ दी गर्मी च तड़फदे ने जीव, इसे तरह अंतरीव रूप दे विच कल युग दा जेड़ा समा है ਇਹਦੇ ਵਿੱਚ ਤ੍ਰਿਸ਼ਨਾ ਵਕਾਰਾਂ ਦੀ ਅੱਗ ਬਲ ਰਹੀ ਹੈ, ਇਹਦੇ ਵਿੱਚ ਸੜ ਰਹੇ ਨੇ। ਪਰ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਸਾਹਿਬ ਦੀ ਬਖਸ਼ਿਸ਼ ਪ੍ਰਾਪਤ ਹੋ ਗਈ ਉਹਨਾਂ ਨੂੰ ਸ਼ਾਂਤ ਭਈ ਆਤਮਕ ਸ਼ਾਂਤੀ ਆ ਗਈ, ਅੰਦਰ ਜਿਹੜੀ ਵਕਾਰਾਂ ਦੀ ਅੱਗ ਬਲ ਰਹੀ ਸੀ ਨਾ ਉਹ ਬੁਝੀ ਬੁਝ ਗਈ ਹੈ। ਸ਼ਾਂਤ ਭਈ ਬੁਝੀ ਸਭ ਤ੍ਰਿਸ਼ਨਾ, ਤ੍ਰਿਸ਼ਨਾ ਦੀ ਅੱਗ ਵੀ ਬੁਝੀ ਬੁਝ ਗਈ ਹੈ, ਕਿਸੇ ਤਰ੍ਹਾਂ ਦੀ ਹੁਣ ਤ੍ਰਿਸ਼ਨਾ ਨਹੀਂ ਰਹਿ ਗਈ ਪਦਾਰਥਾਂ ਦੀ, ਕਿਸੇ ਤਰ੍ਹਾਂ ਦੇ ਵਕਾਰਾਂ ਦਾ ਅੰਦਰ ਭੜਕਾ ਨਹੀਂ ਰਹਿ ਗਿਆ, ਕ੍ਰੋਧ ਦਾ ਹੁਣ ਵਕਾਰਾਂ ਦਾ ਕਾਮ ਦਾ ਜ਼ੋਰ ਨਹੀਂ ਪੈਂਦਾ। ਗੁਰੂ ਨਾਨਕ ਦੇਵ ਸਾਹਿਬ ਜੀ ਦੀ ਕਿਰਪਾ ਜਿਨ੍ਹਾਂ ਜਗਿਆਸੂਆਂ 'ਤੇ ਹੋਈ ਹੈ ਉਹਨਾਂ ਦੇ ਅੰਦਰ ਸ਼ਾਂਤੀ ਵਰਤ ਗਈ ਹੈ ਹਿਰਦਿਆਂ ਦੇ ਵਿੱਚ, ਉਹਨਾਂ ਦੇ ਹਿਰਦਿਆਂ ਰੂਪੀ ਧਰਤੀ ਦੇ ਵਿੱਚੋਂ ਸਭ ਤ੍ਰਿਸ਼ਨਾ ਦੀ ਅੱਗ ਬੁਝ ਗਈ ਹੈ। ਆਨੰਦ ਪਾਇਆ ਸਭ ਠਾਈ ਜੀਓ, ਇਹ ਭਾਈ ਸਭ ਹਿਰਦੇ ਰੂਪੀ ਥਾਵਾਂ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਉਪਦੇਸ਼ ਦਾ ਸਦਕਾ ਆਨੰਦ ਕੀ ਆਨੰਦ ਪ੍ਰਾਪਤ ਹੋ ਆਇਆ, ਖੇੜਾ ਪ੍ਰਾਪਤ ਹੋ ਗਿਆ ਜਦੋਂ ਨਾਮ ਦਾ ਮੀਂਹ ਪਾਇਆ ਗੁਰਾਂ ਨੇ। ਸੁਖ ਦਾਤਾ ਦੁੱਖ ਭੰਜਨ ਹਰਿ, ਵਾਹਿਗੁਰੂ ਕੈਸਾ ਹੈ ਸੁਖਾਂ ਦਾ ਹੀ ਦਾਤਾ ਹੈ, ਭਾਵ ਪਰਮੇਸ਼ੁਰ ਤਾਂ ਸਾਨੂੰ ਸੁੱਖ ਹੀ ਦਿੰਦਾ ਹੈ, ਵਾਹਿਗੁਰੂ ਵੱਲੋਂ ਤਾਂ ਸਾਨੂੰ ਸੁੱਖ ਹੀ ਮਿਲਦੇ ਨੇ, ਪਰ ਉਹ ਦੁੱਖ ਰੂਪ ਵਿੱਚ ਚੀਜ਼ਾਂ ਸਾਨੂੰ ਤਾਂ ਲੱਗਦੀਆਂ ਕਿਉਂਕਿ ਸਾਡੀ ਕਰਮ ਕਰਤੂਤ ਇਹੋ ਜਿਹੀ ਹੋਈ ਹੈ, ਸਾਡੇ ਗਾੜੀ ਜਿਹੜੇ ਕਰਤਵ ਹਨ ਉਹ ਕਰਤਵ ਹੀ ਐਸੇ ਨੇ ਵੀ ਜਿਵੇਂ ਕੋਈ ਵੀ ਪਦਾਰਥ ਖਾਣ ਵਾਲਾ ਹੋਵੇ ਉਹ ਖਾਣ ਵਾਲਾ ਪਦਾਰਥ ਜਿਹੜਾ ਹੈ ਉਹ ਤਾਂ ਭੁੱਖ ਹੀ ਮੇਟਦਾ ਹੈ, ਪਰ ਜੇ ਖਾਣ ਵਾਲੇ ਪਦਾਰਥਾਂ ਨੂੰ ਕੋਈ ਖਰਾਬ ਕਰਕੇ ਖਾਵੇ ਤਾਂ ਫਿਰ ਉਹ ਰੋਗ ਵੀ ਲਾ ਦਿੰਦਾ ਹੈ। ਜਿਵੇਂ ਪਾਣੀ ਪੀਣ ਦੇ ਨਾਲ ਸਰੀਰ ਜਿਹੜਾ ਇਹ ਤੰਦਰੁਸਤ ਰਹਿੰਦਾ ਹੈ, ਪਰ ਜੇ ਪਾਣੀ ਨੂੰ ਹੀ ਅਸੀਂ ਖਰਾਬ ਕਰਕੇ ਬਹਿਕ ਬਹਿਕ ਕਰਕੇ ਪੀ ਲਈਏ ਤਾਂ ਫਿਰ ਪਾਣੀ ਵੀ ਸਾਧ ਸੰਗਤ ਜੀ ਦੁੱਖ ਰੂਪ ਦੇ ਵਿੱਚ ਹੋ ਜਾਂਦਾ, ਬਿਮਾਰੀਆਂ ਲਾ ਦਿੰਦਾ ਹੈ। ਇਸੇ ਪ੍ਰਕਾਰ ਪਰਮੇਸ਼ੁਰ ਤਾਂ ਸੁੱਖਾਂ ਦਾ ਦਾਤਾ, ਉਹ ਤਾਂ ਸੁਖੀ ਦੇ ਰਿਹਾ ਹੈ, ਉਹ ਮਾਲਕ ਵੱਲੋਂ ਸੁਖੀ ਮਿਲ ਰਹੇ ਨੇ। ਇਹ ਤਾਂ ਐਵੇਂ ਹੈ ਨਾ ਵੀ ਜਿਵੇਂ ਆਮ ਹੀ ਸਾਡੇ ਕਹਾਵਤ ਹੈ ਵੀ ਗਧੇ ਨੂੰ ਕਹਿੰਦੇ ਵੀ ਘਿਓ ਚਾਰੀਏ, ਉਹ ਕਹਿੰਦਾ ਮੇਰੇ ਕੰਨ ਪੁੱਟਦਾ ਹੈ, ਉਹ ਅੱਗੋਂ ਕਹਿੰਦਾ ਵੀ ਮੇਰੇ ਕੰਨ ਮਰੋੜ ਰਹੇ ਨੇ। ਵਾਹਿਗੁਰੂ ਸਾਨੂੰ ਸੁੱਖ ਦਿੰਦਾ ਹੈ ਵੀ ਨਾਮ ਜਪੋ ਸਵੇਰੇ ਉੱਠੋ, ਇਹ ਕਹਿੰਦੇ ਵੀ ਲੈ ਸਵੇਰੇ ਸਵੇਰੇ ਠਰਾ ਦਿੱਤਾ, ਆ ਬਾਣੀ ਪੜ੍ਹਨ ਲਾ ਦਿੱਤਾ, ਇਹ ਸੁੱਖ ਨੂੰ ਹੀ ਦੁੱਖ ਕਰਕੇ ਮੰਨਦਾ ਹੈ, ਇਹ ਕਹਿੰਦਾ ਵੀ ਇਹੀ ਬਸ ਦੁੱਖ ਹੀ ਹੈ, ਅੰਮ੍ਰਿਤ ਵੇਲੇ ਉੱਠਣਾ ਇਹ ਦੁੱਖ ਹੀ ਮੰਨਿਆ ਹੈ। ਔਖਾ ਲੱਗਦਾ ਨਾ ਬਾਣੀ ਪੜ੍ਹਨੀ, ਇਹ ਲੱਗਦਾ ਵੀ ਦੁੱਖ ਹੈ, ਹੈ ਤਾਂ ਸੁੱਖ ਹੈ ਇਹ ਸਭ ਕੁਝ, ਕਿਉਂਕਿ ਵਾਹਿਗੁਰੂ ਸੁੱਖਾਂ ਦਾ ਦਾਤਾ, ਬਾਣੀ ਉਹਨੇ ਦਿੱਤੀ ਹੈ, ਅੰਮ੍ਰਿਤ ਵੇਲੇ ਉੱਠਣ ਦਾ ਹੁਕਮ ਉਸ ਪਰਮੇਸ਼ੁਰ ਦਾ ਹੈ, ਉਸ ਵੱਲੋਂ ਹੁਕਮ ਹੈ ਵੀ ਅੰਮ੍ਰਿਤ ਛਕੋ, ਅੰਮ੍ਰਿਤ ਛਕੋ ਸਾਨੂੰ ਗੁਰੂ ਸਾਹਿਬ ਦੇ ਰਾਹੀਂ ਵਾਹਿਗੁਰੂ ਦਾ ਹੀ ਹੁਕਮ ਹੈ, ਅਤੇ ਪਰਮੇਸ਼ੁਰ ਦਾ ਹੁਕਮ ਤਾਂ ਇਹ ਹੈ ਵੀ ਸੁੱਖ ਦਾਤਾ ਹੈ ਵੀ ਸੁੱਖ ਮਾਣੋਗੇ ਮੇਰਾ ਬਚਨ ਮੰਨੋ, ਇਹਨਾਂ ਨੂੰ ਅੰਮ੍ਰਿਤ ਛਕਣਾ ਦੁੱਖਦਾਈ ਲੱਗਦਾ, ਕਹਿੰਦੇ ਲੈ ਇਹ ਕੋਈ ਧੱਕੇ ਨਾਲ ਇਹ ਸਾਡਾ ਨਹੀਂ ਮਨ ਮੰਨਦਾ, ਉਹਨੂੰ ਦੁੱਖ ਮੰਨਿਆ ਹੋਇਆ ਹੈ। ਸਤਿਗੁਰੂ ਮਹਾਰਾਜ ਕਹਿੰਦੇ ਵੀ ਸੰਗਤ ਵਿੱਚ ਆਇਆ ਕਰ, ਸਵੇਰੇ ਸ਼ਾਮ ਵਿਆਹ ਕਰ, ਇੱਥੇ ਕਥਾ ਸੁਣਿਆ ਕਰ, ਕੀਰਤਨ ਸੁਣਿਆ ਕਰ, ਹੈ ਤਾਂ ਸੁੱਖ ਦੇ ਦੇਣ ਵਾਲੀ ਦਾਤ, ਪਰ ਸਾਨੂੰ ਉਹ ਦੁੱਖਦਾਈ ਲੱਗਦੀ ਹੈ। ਇਵੇਂ ਹੋਰ ਜਿੰਨੀ ਮਰਜ਼ੀ ਆਪਾਂ ਡਿਟੇਲ ਵਿੱਚ ਜਾਈਏ ਖੋਲ੍ਹ ਕੇ ਗੱਲ ਕਰੀਏ, ਭਾਵ ਇਹ ਹੈ ਵੀ ਰੱਬ ਵੱਲੋਂ ਸਾਨੂੰ ਸਾਰਾ ਕੁਝ ਸੁੱਖ ਹੀ ਮਿਲਦਾ ਹੈ, ਅਸੀਂ ਉਹਨੂੰ ਦੁੱਖ ਮੰਨੀ ਬੈਠੇ ਹਾਂ, ਜਦੋਂ ਉਹਦੇ ਭਾਣੇ 'ਚ ਉਹਦੇ ਹੁਕਮ 'ਚ ਨਹੀਂ ਚੱਲਦੇ ਦੁੱਖ ਕਦੋਂ ਹੁੰਦਾ, ਉਦੋਂ ਪ੍ਰਤੀਤ ਹੁੰਦਾ ਹੈ, ਸੁੱਖ ਵੀ ਦੁੱਖਦਾਈ ਲੱਗਦਾ ਹੈ। ਤਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਪਿਆਰਿਓ ਵਾਹਿਗੁਰੂ ਸੁੱਖ ਦਾਤਾ ਜੇ
ਸਦਾ ਸੁੱਖਾਂ ਨੂੰ ਦੇਣ ਹਾਰਾ ਹੀ ਆ, ਉਹ ਤਾਂ ਸੁੱਖ ਹੀ ਦਿੰਦਾ ਹੈ। ਅਤੇ ਫਿਰ ਜਿਹੜੇ ਦੁੱਖ ਨੇ, ਜੇ ਕਿਸੇ ਨੂੰ ਦੁੱਖ ਪ੍ਰਤੀਤ ਵੀ ਹੋਵੇ, ਦੁੱਖ ਭੰਜਨ ਹਾਰਾ, ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਜੰਮਣ ਮਰਨ ਦੇ ਦੁੱਖ ਮਿਟਣ ਵਾਲਾ ਹੈ। ਆਪੀ ਬਖਸ਼ ਕਰੇ ਜੀ ਸਾਰਾ, ਆਪੇ ਬਖਸ਼ ਕਰੇ ਜੀ ਉਹ ਸਾਰਾ, ਆਪ ਹੀ ਵਾਹਿਗੁਰੂ ਔਗਣਾਂ ਨੂੰ ਬਖਸ਼ ਕੇ ਅਤੇ ਸਭ ਜੀਵਾਂ ਦੀ ਸਾਰ ਸੰਭਾਲ ਕਰਦਾ। ਸਾਡੇ ਔਗਣ ਬਖਸ਼ੀ ਜਾਂਦਾ, ਮਾਫ਼ ਕਰੀ ਜਾਂਦਾ, ਸਾਰ ਖਬਰ ਲੈਂਦਾ, ਸਭ ਦੀ ਸੰਭਾਲ ਕਰਦਾ, ਸਭ ਨੂੰ ਪ੍ਰਤਪਾਲਦਾ ਹੈ। ਜਾਂ ਵਾਹਿਗੁਰੂ ਆਪੇ ਬਖਸ਼ ਕਰੇ ਜੀ ਉਹ ਸਾਰਾ, ਆਪ ਹੀ ਨਾਮ ਦੀ ਦਾਤ ਬਖਸ਼ਿਸ਼ ਕਰਕੇ ਅਤੇ ਸਭ ਜੀਵਾਂ ਦੀ ਆਤਮਕ ਖਬਰ ਲੈਂਦਾ, ਆਤਮਕ ਜੀਵਨ ਦੀ ਸੰਭਾਲ ਕਰਦਾ ਹੈ, ਨਾਮ ਜਪਣ ਵਾਲਿਆਂ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਦਾ ਹਰ ਸਮੇਂ। ਕੀਤੇ ਨੋ ਆਪ ਪ੍ਰਤਪਾਲੀ, ਆਪਣੇ ਕੀਤੇ ਹੋਏ, ਪੈਦਾ ਕੀਤੇ ਹੋਏ ਸਭ ਸੂਖਮ ਸਥੂਲ ਜੀਆ ਜੰਤ ਦੀ ਪ੍ਰਤਪਾਲਣਾ ਵਾਹਿਗੁਰੂ ਜੀ ਆਪ ਕਰਦਾ ਹੈ। ਇਹ ਮਹਾਰਾਜ ਸਾਨੂੰ ਬਚਨ ਵਾਰ ਵਾਰ ਤਾਂ ਜਣਾਉਂਦੇ ਨੇ ਵੀ ਤੁਹਾਨੂੰ ਦ੍ਰਿੜਤਾ ਆ ਜਾਵੇ, ਤੁਹਾਡੇ ਅੰਦਰ ਗੱਲ ਪੱਕ ਜਾਵੇ। ਜਿਹੜੀ ਕੋਈ ਗੱਲ ਅਸੀਂ ਵਾਰ ਵਾਰ ਸੁਣਦੇ ਹਾਂ ਨਾ, ਫਿਰ ਸਾਨੂੰ ਯਾਦ ਆ ਜਾਂਦੀ ਹੈ, ਕੰਠ ਹੋ ਜਾਂਦੀ ਹੈ, ਪੱਕ ਜਾਂਦੀ ਹੈ। ਵਾਰ ਵਾਰ ਗੁਰਬਾਣੀ ਸਾਹਿਬ ਸਾਨੂੰ ਜਣਾ ਰਹੇ ਨੇ ਵੀ ਐਵੇਂ ਭੁਲੇਖਾ ਨਾ ਰਹੇ ਵੀ ਮੈਂ ਆਪਣੇ ਆਪ ਸਭ ਕੁਝ ਕਰ ਰਿਹਾ, ਪ੍ਰਤਪਾਲਣਾ ਵਾਹਿਗੁਰੂ ਕਰ ਰਿਹਾ ਹੈ। ਉਹਨੇ ਢੰਗ ਤਰੀਕਾ ਬਣਾਇਆ ਹੈ ਸਭ ਜੀਵਾਂ ਨੂੰ ਕਿਸੇ ਨਾ ਕਿਸੇ ਕਾਰ ਵਿਹਾਰ ਵਿੱਚ ਲਾ ਕਰਕੇ, ਪਰ ਪ੍ਰਤਪਾਲਣਾ ਪਰਮੇਸ਼ਰ ਸਭ ਦੇ ਤਾਈਂ ਆਪ ਕਰ ਰਿਹਾ ਹੈ। ਸਰੀਰਾਂ ਨੂੰ ਸੰਭਾਲਦਾ ਹੈ, ਜੀਵਾਂ ਨੂੰ ਸੰਭਾਲਦਾ ਹੈ, ਆਪਣੇ ਸੰਤਾਂ ਭਗਤਾਂ ਦੀ ਵੀ ਪ੍ਰਤਪਾਲਣਾ ਕਰਦਾ ਹੈ, ਪ੍ਰਤਪਾਲਣਾ ਕਰਦਾ। ਇਸ ਕਰਕੇ ਸਦਾ ਹੀ ਉਸ ਮਾਲਕ ਦੇ ਬੱਚੇ ਬਣ ਕੇ ਰਹਿਣਾ ਚਾਹੀਦਾ ਸਾਨੂੰ। ਜਿਵੇਂ ਸਾਧ ਸੰਗਤ ਮਾਂ ਉਹਦੇ ਪੁੱਤਰ ਜਿਹੜੇ ਆਖਣ ਵੀ ਹੁਣ ਅਸੀਂ ਵੱਡੇ ਹੋ ਗਏ ਹੈ, ਫਿਰ ਉਹਨੂੰ ਫਿਕਰ ਨਹੀਂ ਨਾ ਰਹਿੰਦਾ, ਮਾਂ ਨੂੰ ਬਹੁਤਾ ਧਿਆਨ ਤਾਂ ਜ਼ਰੂਰ ਰਹਿੰਦਾ ਹੈ, ਪਰ ਜਿਹੜਾ ਕਹਿੰਦਾ ਵੀ ਮੈਂ ਹੁਣ ਵੱਡਾ ਹੋ ਗਿਆ, ਉਹ ਫਿਰ ਮਾਂ ਜਿਹੜੀ ਹੈ ਉਹ ਉਹਨਾਂ ਖਿਆਲ ਨਹੀਂ ਉਹਦਾ ਰਹਿੰਦਾ। ਪਰ ਜਿਹੜਾ ਤਾਂ ਕਹੇ ਵੀ ਮੈਂ ਗੋਦੀ ਦੇ ਲਾਲ ਵਾਂਗੂ ਦੋ ਕੁ ਮਹੀਨੇ ਦਾ ਬਣ ਕੇ ਵੀ ਮੇਰੇ ਬਸ ਤੂੰ ਹੀ ਪ੍ਰਤਪਾਲਣਾ ਕਰਨੀ, ਉਹਨੂੰ ਖਵਾਉਣਾ ਪਿਆਉਣਾ, ਉਹਦਾ ਧਿਆਨ ਰੱਖਣਾ, ਉਹਦੇ ਸਰੀਰ ਦੀ ਕਿਰਿਆ ਕਰਾਉਣੀ, ਉਹਦਾ ਸਾਰਾ ਧਿਆਨ ਮਾਂ ਨੂੰ ਹੁੰਦਾ ਗੋਦੀ ਦੇ ਲਾਲ ਦਾ। ਅਤੇ ਵੱਡਾ ਬੱਚਾ ਹੋ ਜੇ ਉਹਨੂੰ ਕਹਿੰਦਾ ਵੀ ਮਾਂ ਵੀ ਕਹਿ ਦਿੰਦੀ ਵੀ ਹੁਣ ਤੂੰ ਵੱਡਾ ਹੋ ਗਿਆ, ਤੇਰੇ ਕੋਲ ਆਪਣੇ ਆਪ ਨਹੀਂ ਹੁੰਦਾ ਪ੍ਰਸ਼ਾਦਾ, ਵੀ ਫਿਰ ਕਹਿੰਦੀ ਆਪੇ ਆ ਕੇ ਪਾ ਕੇ ਲੈ ਜਾ। ਇਸ ਕਰਕੇ ਕਦੀ ਵੱਡੇ ਨਹੀਂ ਬਣਨਾ, ਸਦਾ ਹੀ ਮਾਲਕ ਦੇ ਪਾਤਸ਼ਾਹ ਹੀ ਤੁਹਾਡੇ ਬਾਲਕੇ ਹੈ, ਅਸੀਂ ਤੁਹਾਡੇ ਨਿਆਣੇ ਹਾਂ, ਕਿਰਪਾ ਕਰਕੇ ਸਾਡੀ ਮਹਾਰਾਜ ਪ੍ਰਤਪਾਲਣਾ ਕਰੋ, ਨਾਮ ਦੀ ਦਾਤ ਬਖਸ਼ੋ, ਸਾਡੇ ਸਹਾਈ ਹੋਵੋ, ਸਾਡੇ ਰਖਵਾਲੇ ਬਣੋ। ਇਵੇਂ ਕਹਿੰਦੇ ਨਿਆਣਾ ਬਣ ਕੇ ਪਰਮੇਸ਼ਰ ਦੇ ਅੱਗੇ ਬਾਲਕ ਬਣ ਕੇ ਰਹੇ ਵੀ ਪਾਤਸ਼ਾਹ ਜੀ ਅਸੀਂ ਤੇਰੇ ਬੱਚੇ ਹੀ ਹੈ, ਨਿਆਣੇ ਹੀ ਹੈ ਤੁਹਾਡੇ। ਫਿਰ ਵਾਹਿਗੁਰੂ ਵੇਖਦਾ ਕਹਿੰਦਾ ਵੀ ਆਹ ਨਿਮਰਤਾ ਰੱਖਦਾ ਹੈ। ਫਿਰ ਜਿਹੜਾ ਨਿਮਰਤਾ ਰੱਖੇ ਗੋਦੀ ਦੇ ਲਾਲ ਦੇ ਵਾਂਗ ਉਹਦੀ ਸੰਭਾਲ ਹੁੰਦੀ ਹੈ। ਫਿਰ ਜਿਵੇਂ ਬਾਬਾ ਵਿਧੀ ਚੰਦ ਜੀ ਜਿਨ੍ਹਾਂ ਨੇ ਤਪ ਦੇ ਭੱਠ ਦੇ ਵਿੱਚ ਵੀ ਚੌਂਕੜਾ ਮਾਰ ਲਿਆ ਨਾ, ਫਿਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸੇਕ ਨਹੀਂ ਲੱਗਣ ਦਿੱਤਾ। ਹੁਣ ਕਈ ਵਾਰ ਆਪਾਂ ਕਹਿ ਸਕਦੇ ਹਾਂ ਨਾ ਵੀ ਸਾਰਿਆਂ ਨੂੰ ਇਹ ਗੱਲ ਕਿਉਂ ਨਹੀਂ ਮਿਲਦੀ, ਹੁਣ ਸਾਰੇ ਤਾਂ ਗੋਦ ਦੇ ਬੱਚੇ ਨਹੀਂ ਹੁੰਦੇ ਨਾ, ਪਰ ਪਾਲਣਾ ਤਾਂ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦਾ ਜੀਵਨ ਹੋਏਗਾ, ਜਿਹੜੇ ਆਖਣਗੇ ਮਹਾਰਾਜ ਸਾਨੂੰ ਬਸ ਤੇਰਾ ਹੀ ਆਸਰਾ, ਉਹਨਾਂ ਨੂੰ ਮਹਾਰਾਜ ਸਾਹਿਬ ਬਚਾ ਲੈਂਦੇ ਹਨ। ਅਤੇ ਪਾਤਸ਼ਾਹ ਜੀ ਕਹਿੰਦੇ ਵੀ ਐਵੇਂ ਪ੍ਰਤਪਾਲਣਾ ਤਾਂ ਵਾਹਿਗੁਰੂ ਕਰਦਾ ਹੈ ਹੀ ਹੈ, ਇਹਦੇ ਵਿੱਚ ਤਾਂ ਕਿਸੇ ਤਰ੍ਹਾਂ ਦਾ ਸ਼ੰਕਾ ਨਹੀਂ ਹੈ, ਪਰ ਸਾਰੇ ਲੋਕ ਇਹ ਗੱਲ ਮੰਨਦੇ ਨਹੀਂ ਹੈ। ਉਹ ਕਹਿਣ ਦਿੰਦੇ ਵੀ ਅਸੀਂ ਹੁਣ ਵੱਡੇ ਹੋ ਗਏ, ਅਸੀਂ ਆਪੇ ਸਭ ਕੁਝ ਕਰਦੇ ਹਾਂ, ਵੀ ਮੈਂ ਤਾਂ ਨੌਕਰੀ ਕਰਦਾ ਤਾਂ ਸਾਡੀ ਕਮਾਈ ਹੁੰਦੀ, ਮੈਂ ਵਾਹੀ ਕਰਦਾ ਤਾਂ ਸਾਡਾ ਕੰਮ ਚੱਲਦਾ, ਮੈਂ ਵਪਾਰ ਕਰਦਾ ਦੁਕਾਨ ਕਰਦਾ ਤਾਂ ਸਾਡਾ ਕੰਮ ਚੱਲਦਾ। ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਤੇਰਾ ਵਪਾਰ ਉਹ ਚੱਲਣ ਹੀ ਨਾ ਦੇਵੇ ਤਾਂ ਫਿਰ ਕਿਵੇਂ ਚਲਾ ਲਏਗਾ, ਤੈਨੂੰ ਨੌਕਰੀ ਜੋਗਾ ਛੱਡੇ ਹੀ ਨਾ ਤਾਂ ਫਿਰ ਕਿਵੇਂ ਕਰ ਲਏਗਾ, ਜੇ ਉਹ ਧਰਤੀ ਦੇ ਵਿੱਚ ਕੋਈ ਉਪਜੀ ਨਾ ਹੋਣ ਦੇਵੇ ਫਿਰ ਤੂੰ ਕਿਵੇਂ ਖੇਤੀ ਪੈਦਾ ਕਰ ਲਏਗਾ। ਕਰਦਾ ਤਾਂ ਸਾਰਾ ਕੁਝ ਮਾਲਕ ਹੀ ਹੈ, ਆ ਨਿਗਾਹ ਜਾਂ ਨਤਾਰਾ ਵਿਖਾਇਆ ਤਾਂ ਹੈ, ਫਿਰ ਵੀ ਪਤਾ ਨਹੀਂ ਸਾਨੂੰ ਸਮਝ ਕਿਉਂ ਨਹੀਂ ਆਉਂਦੀ, ਉਹ ਬਿਮਾਰੀ ਹੈ ਨਹੀਂ ਹੈ ਸਮਝ ਨਹੀਂ ਕਿਸੇ ਨੂੰ ਆਈ ਕੁਝ, ਪਰ ਸਾਰੇ ਘਰਾਂ ਮਾਲਕ ਨੇ ਅੰਦਰੋਂ ਅੰਦਰੀ ਡੱਕ 'ਤੇ ਹਾਲਾਂ ਤੀਕਰ ਡਰੇ ਹੈ। ਹਾਲਾਂ ਤੀਕਰ ਵੀ ਲੋਕ ਜਿਹੜੇ ਹਨ
ਆ ਨਗਰਾਂ ਥਾਵਾਂ ਦੇ ਵਿੱਚ ਤਾਂ ਥੋੜ੍ਹੀ ਜਿਹੀ ਖੁੱਲ੍ਹ ਆ, ਸ਼ਹਿਰਾਂ ਵਿੱਚ ਹਾਲਾਂ ਵਿੱਚ ਸਖਤੀ ਹੈ, ਪ੍ਰਦੇਸ਼ਾਂ ਦੇ ਵਿੱਚ ਹੋਰ ਜਿਹੜੀ ਸਖਤੀ ਹੈ। ਸਭ ਦੁਨੀਆਂ ਨੂੰ ਮਹਾਰਾਜ ਸਾਹਿਬ ਨੇ ਇੱਕ ਅਣਦਿਖਦੀ ਚੀਜ਼ ਦੇ ਨਾਲ, ਹੁਣ ਕਰੋਨਾ ਬਿਮਾਰੀ ਦਿਸਦੀ ਤਾਂ ਨਹੀਂ ਹੈ ਨਾ, ਜਿਵੇਂ ਕਈ ਨਾਸਤਕ ਕਹਿਣਗੇ ਰੱਬ ਦਿਖਦਾ ਤਾਂ ਹੈ ਨਹੀਂ, ਹੁਣ ਉਹ ਬਿਮਾਰੀ ਕਿਹੜੀ ਕਿਸੇ ਨੇ ਵੇਖੀ, ਉਹਦੀ ਫੋਟੋ ਖਿੱਚ ਕੇ ਭੇਜੀ ਆ ਵੀ ਆ ਜੇ ਇਹਦੀ ਪਛਾਣ ਕਰ ਲਓ, ਦਿਖਦੀ ਤਾਂ ਉਹ ਬਿਮਾਰੀ ਵੀ ਨਹੀਂ ਹੈ, ਪਰ ਸਾਰਿਆਂ ਨੇ ਮੰਨਿਆ ਨਾ, ਸਾਰੇ ਡਰਦੇ ਨੇ, ਸਾਰੇ ਹੀ ਬਸ ਤਰਲੇ ਹੀ ਕੱਢਦੇ ਰਹੇ, ਕੁਝ ਮਹੀਨੇ ਤਾਂ ਅੰਦਰ ਜੇਲ੍ਹ ਵਾਂਗੂ ਹੀ ਬਣ ਗਿਆ ਵੀ ਜਿਵੇਂ ਜੇਲ੍ਹ 'ਚ ਬੰਦੇ ਕੈਦ ਹੁੰਦੇ ਵੀ ਇੱਦਾਂ ਅੰਦਰ ਹੀ ਕੈਦ ਹੋ ਗਏ ਸਾਰੇ ਲੋਕ। ਇਸ ਕਰਕੇ ਪਰਮੇਸ਼ੁਰ ਨਿਤਾਰਾ ਥੋੜ੍ਹਾ ਜਿਹਾ ਜਦੋਂ ਵਿਖਾਉਂਦਾ ਏ ਨਾ, ਉਦੋਂ ਇਹ ਸਮਝੋ ਵੀ ਮਾਲਕ ਸਾਨੂੰ ਕੋਈ ਇਸ਼ਾਰਾ ਦੇ ਰਿਹਾ ਹੈ। ਇਸ਼ਾਰਾ ਕੀ ਦੇ ਰਿਹਾ ਏ? ਇਸ਼ਾਰਾ ਇਹ ਦੇ ਰਿਹਾ ਵੀ ਤੂੰ ਕੁਝ ਵੀ ਨਹੀਂ ਹੈ, ਐਵੇਂ ਨਾ ਕਦੇ ਮਾਣ ਕਰ ਲਵੀ ਵੀ ਪਤਾ ਨਹੀਂ ਮੈਂ ਬੜਾ ਏ। ਕਹਿੰਦੇ ਮਨੁੱਖ ਨੇ ਬੜੀ ਖੋਜ ਕਰ ਲਈ, ਬੜੀ ਤਰੱਕੀ ਕਰ ਲਈ, ਤੇਰੀ ਖੋਜ ਤੇਰੀ ਤਰੱਕੀ ਨੂੰ ਇੱਕ ਛਿਨ ਦੇ ਵਿੱਚ ਹੀ ਉਹ ਨਸ਼ਟ ਕਰ ਸਕਦਾ, ਉਹਨੂੰ ਇੱਕ ਛਿਨ ਵੀ ਨਹੀਂ ਲੱਗਣਾ, ਫੁਰਨਾ ਕਰਨ ਦਾ ਸਮਾਂ ਵੀ ਨਹੀਂ ਲੱਗਣਾ, ਤੇਰੀਆਂ ਵੱਡੀਆਂ ਵੱਡੀਆਂ ਤਰੱਕੀਆਂ ਮਲੀਆ ਮੇਟ ਹੋ ਜਾਣਗੀਆਂ। ਜਪਾਨ ਦੇ ਵਿੱਚ ਕੁਝ ਸਾਲ ਪਹਿਲਾਂ ਆਕਾਸ਼ ਨੂੰ ਸੂੰਹਦੀਆਂ ਬਿਲਡਿੰਗਾਂ ਸਨ ਇੱਕ ਸ਼ਹਿਰ 'ਚ, ਕਹਿੰਦੇ ਵੀ ਥੋੜ੍ਹਾ ਜਿਹਾ ਹੀ ਸਮਾਂ ਹੋਇਆ ਸਭ ਕੁਝ ਮਲੀਆ ਮੇਟ ਹੀ ਕਰ ਦਿੱਤਾ, ਉੱਥੇ ਲੱਭੇ ਹੀ ਕੁਝ ਨੇ। ਉਹ ਜਦੋਂ ਮਾਲਕ ਕੋਲ ਬਹੁਤ ਢੰਗ ਤਰੀਕੇ ਆ ਅਤੇ ਉਹ ਥੋੜ੍ਹਾ ਥੋੜ੍ਹਾ ਕਰਕੇ ਤਾਂ ਸਾਨੂੰ ਜਾਚ ਦੱਸਦਾ ਵੀ ਹੈ ਵੀ ਤੁਸੀਂ ਚੇਤੇ ਰਹੋ, ਜਿਵੇਂ ਕਈ ਵਾਰ ਨਿਆਣੇ ਕੋਈ ਗਲਤੀ ਕਰਨ ਅਤੇ ਉਹ ਮਾਪੇ ਕਹਿ ਦਿੰਦੇ ਹੁਣ ਤੈਨੂੰ ਅੱਜ ਰੋਟੀ ਨਹੀਂ ਖਾਣ ਨੂੰ ਦੇਣੀ, ਤੂੰ ਆਖੇ ਨਹੀਂ ਲੱਗਦਾ, ਉਹ ਬੱਚਾ ਫਿਰ ਕਹਿੰਦਾ ਹੁਣ ਨਹੀਂ ਮੈਂ ਇੱਦਾਂ ਕਰਦਾ, ਜਿਵੇਂ ਕਹੋਗੇ ਉਵੇਂ ਕਰਾਂਗਾ। ਛੋਟੇ ਬੱਚੇ ਨੂੰ ਇੰਨੀ ਕਨਾ ਲਈ ਵੀ ਰੋਟੀ ਨਹੀਂ ਦੇਣੀ ਉਹ ਇੰਨੇ ਨਾ ਹੀ ਮੰਨ ਜਾਂਦਾ, ਅਤੇ ਜਿਹੜਾ ਕੋਈ ਫਿਰ ਨਾ ਮੰਨੇ ਥੋੜ੍ਹਾ ਵੱਡਾ ਹੋਵੇ ਫਿਰ ਡੰਡੇ ਨਾਲ ਮਨਾ ਲੈਂਦੇ ਆ ਇਵੇਂ ਸਹਿਜੇ ਸਹਿਜੇ, ਅਤੇ ਜਿਹੜਾ ਮੰਨੇ ਹੀ ਨਾ ਫਿਰ ਉਹ ਕਹਿ ਦਿੰਦੇ ਵੀ ਸਾਡੇ ਲਈ ਤਾਂ ਤੂੰ ਮਰਿਆ ਹੀ ਆ। ਇਸੇ ਤਰ੍ਹਾਂ ਪਰਮੇਸ਼ੁਰ ਹੈ, ਪਹਿਲਾਂ ਥੋੜ੍ਹਾ ਜਿਹਾ ਨਿਤਾਰਾ ਵਿਖਾਉਂਦੇ ਤਾਂ ਮੰਨ ਜੇ ਵੀ ਮਹਾਰਾਜ ਤੂੰ ਹੀ ਆ, ਨਹੀਂ ਤਾਂ ਫਿਰ ਥੋੜ੍ਹੀ ਜਿਹੀ ਕੋਈ ਹੋਰ ਸਜ਼ਾ ਲਾ ਦਿੰਦੇ। ਜਿਹੜਾ ਮੰਨਦਾ ਹੀ ਨਹੀਂ ਹੈ ਫਿਰ ਉਹਨੂੰ ਮਹਾਰਾਜ ਕਹਿੰਦੇ ਹਨ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿੰਨ ਮਾਤ ਕੀਜੈ ਹਰ ਬਾਂਝਾ, ਤਿੰਨ ਸੁਣੀ ਦੇਹ ਫਿਰੇ ਬਿਨ ਨਾਵੈ, ਉਹ ਖੱਪ ਖੱਪ ਮੋਏ ਕਰਾਂਜਾ। ਫਿਰ ਕਹਿ ਦਿੰਦੇ ਵੀ ਬਸ ਤੇਰੇ ਜੰਮਣ ਖਣੋਂ ਥੁੜਿਆ ਹੀ ਕੀ ਸੀ, ਤੂੰ ਮਰਿਆ ਹੀ ਹੈ ਮੇਰੇ ਵੱਲੋਂ, ਜੇ ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ, ਤੇਰੇ ਜੀਵਨ 'ਚ ਕਿਸੇ ਲਈ ਪਰਉਪਕਾਰ ਦਾ ਕਾਰਜ ਨਹੀਂ ਹੈ, ਜੇ ਤੇਰੀ ਜ਼ਿੰਦਗੀ 'ਚ ਕਿਸੇ ਦੂਸਰੇ ਨੂੰ ਸੁੱਖ ਨਹੀਂ ਮਿਲ ਰਿਹਾ, ਆਪ ਤਾਂ ਤੂੰ ਕੀ ਸੁੱਖ ਲੈਣਾ, ਦੂਜੇ ਨੂੰ ਵੀ ਸੁੱਖ ਨਹੀਂ ਜੇ ਦੇ ਰਿਹਾ, ਦੂਜੇ ਦਾ ਕਿਸੇ ਦਾ ਭਲਾ ਨਹੀਂ ਕਰ ਰਿਹਾ, ਫਿਰ ਪਾਤਸ਼ਾਹ ਕਹਿੰਦੇ ਜੇ ਨਾਮ ਨਹੀਂ ਜਪ ਰਿਹਾ ਤਾਂ ਫਿਰ ਮਰਿਆ ਹੀ ਹੈ, ਲੋਥਾਂ ਹੀ ਤੁਰੀਆਂ ਫਿਰਦੀਆਂ ਨੇ ਮਹਾਰਾਜ ਦੀ ਨਿਗਾਹ ਦੇ ਵਿੱਚ, ਜਿਹੜੇ ਨਾਮ ਸੇਵਾ ਪਰਉਪਕਾਰ ਹੀਣੇ ਪੁਰਖ ਹਨ। ਸੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵਾਹਿਗੁਰੂ ਸਾਰਿਆਂ ਦੇ ਤਾਂ ਹੀ ਪ੍ਰਤਪਾਲਦਾ ਹੈ ਭਾਈ, ਉਹੀ ਸੰਤਾਂ ਭਗਤਾਂ ਆਪਣੇ ਪਿਆਰਿਆਂ ਦੀ ਪ੍ਰਤਪਾਲਣਾ ਕਰਦਾ, ਜੀਵਾਂ ਦੀ ਪ੍ਰਤਪਾਲਣਾ ਕਰਦਾ ਏ ਭਾਈ। ਪੈਰੀ ਤਿਸੇ ਮਨਾਈ ਜੀਓ, ਆਹੇ ਪਿਆਰੇ ਜੀ, ਪੈਰੀ ਪੈ ਕਰਕੇ ਉਸ ਵਾਹਿਗੁਰੂ ਦੇ, ਉਸ ਵਾਹਿਗੁਰੂ ਨੂੰ ਮਨਾਈ ਮਨਾਉਣਾ ਕਰੀਏ। ਮਨਾਉਣਾ ਸ਼ਬਦ ਆਪਾਂ ਇੱਕ ਵਰਤਦੇ ਹਾਂ, ਕੋਈ ਰੁੱਸਿਆ ਹੋਵੇ ਤੇ ਉਹਨੂੰ ਕਹਿੰਦੇ ਵੀ ਮਨਾਉਣਾ, ਇੱਥੇ ਮਨਾਉਣ ਤੋਂ ਭਾਵ ਹੈ ਪੂਜਣਾ ਕਰੀਏ, ਪੈਰੀ ਪੈ ਕੇ ਵਾਹਿਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਆ ਕੇ ਵਾਹਿਗੁਰੂ ਨੂੰ ਪੂਜੀਏ, ਵਾਹਿਗੁਰੂ ਦੀ ਸਿਫਤ ਕਰੀਏ, ਮਾਲਕ ਦੀ ਬੰਦਗੀ ਕਰੀਏ, ਇਹੀ ਮਨਾਉਣਾ ਹੈ। ਜਾ ਕੀ ਸਰਣ ਪਾਇਆ ਗਤ ਪਾਈ, ਜਿਸ ਵਾਹਿਗੁਰੂ ਦੀ ਚਰਨ ਸ਼ਰਨ ਪੈਣ ਦੇ ਨਾਲ ਗਤੀ ਪ੍ਰਾਪਤ ਹੋ ਜਾਂਦੀ ਹੈ, ਮੁਕਤ ਹੋ ਜਾਈਦਾ ਹੈ, ਆਨੰਦ ਪਾਈਦਾ ਹੈ ਪਿਆਰੇ ਜੀ। ਸਾਸ ਸਾਸ ਹਰ ਨਾਮ ਧਿਆਈਏ, ਸਵਾਸ ਸਵਾਸ ਉਸ ਹਰੀ ਵਾਹਿਗੁਰੂ ਦੇ ਨਾਮ ਨੂੰ ਧਿਆਈਏ, ਜਿਹਦੇ ਪੈਰੀ ਪੈ ਕੇ ਮੁਕਤੀ ਮਿਲਦੀ ਹੈ ਉਹਨੂੰ ਕਦੀ ਭੁਲਾਈਏ ਨਾ ਆਪਣੀ ਜ਼ਿੰਦਗੀ ਵਿੱਚੋਂ। ਇਸ ਬਿਨ ਹੋਰ ਨਾ ਦੂਜਾ ਠਾਕੁਰ, ਕਿਉਂਕਿ ਉਸ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਦੂਸਰਾ ਠਾਕੁਰ ਸਾਡਾ ਮਾਲਕ ਨਹੀਂ ਹੈ, ਜੋ ਸੰਸਾਰ ਦੀ ਉਤਪਤੀ ਪਾਲਣਾ ਲੈਤਾ ਕਰਦਾ ਉਹ ਇੱਕੋ ਹੀ ਮਾਲਕ ਹੈ। ਸਭ ਤਿਸੈ ਕੀਆ ਜਾਈ ਜੀਓ, ਮਹਾਰਾਜ ਪੰਚਮ ਪਾਤਸ਼ਾਹ ਕਹਿੰਦੇ ਨੇ ਸਭ ਤਿਸੈ ਕੀਆ ਜਾਈ ਜੀਓ, ਸਭ ਜਗ੍ਹਾ ਜਿਹੜੀਆਂ ਥਾਵਾਂ ਹਨ ਨਾ ਉਹ ਪਰਮੇਸ਼ਰ ਦੀਆਂ ਹੀ ਨੇ। ਇਹ ਐਵੇਂ ਹੀ ਬੰਦਾ ਕਹਿੰਦਾ ਵੀ ਆਹ ਜਗ੍ਹਾ ਮੇਰੀ, ਕਹਿੰਦੇ ਸਭ ਕੁਝ ਪਰਮੇਸ਼ਰ ਦਾ ਹੀ ਹੈ,
ਇਹ ਪਾਠ ਜਿੱਦਾਂ ਭਾਈ ਸਾਹਿਬ ਨੇ ਕੀਤਾ ਐਵੇਂ ਧਿਆਨ ਰੱਖਣਾ ਸਭ ਤਿਸੈ ਕੀ ਅਜਾਈ ਜੀ ਇੱਦਾਂ ਪੜ੍ਹ ਦਿੰਦੇ ਨੇ ਅਣਗਹਿਲੀ ਦੇ ਨਾਲ ਸਭ ਤਿਸੈ ਕੀ ਆ ਜਾਈ ਜੀ ਸਭ ਜਗਾਵਾਂ ਸਭ ਥਾਵਾਂ ਭਾਵ ਕਿ ਸਭ ਕੁਝ ਹੀ ਉਸ ਵਾਹਿਗੁਰੂ ਦਾ ਹੈ ਸਭ ਦਾ ਮਾਲਕ ਪਰਮੇਸ਼ਰ ਆਪ ਮਾਣ ਤਾਣ ਪ੍ਰਭ ਤੀਰ ਹੁਣ ਬੇਨਤੀ ਕਰਦੇ ਨੇ ਅਖੀਰਲੇ ਪਦੇ ਚ ਹੇ ਪ੍ਰਭੂ ਪਾਤਸ਼ਾਹ ਜੀ ਤੇਰਾ ਮਾਣ ਮਨ ਕਰਕੇ ਵੀ ਸਾਨੂੰ ਤੇਰਾ ਹੀ ਮਾਣ ਹੈ ਆਸਰਾ ਹੈ ਸਰੀਰ ਕਰਕੇ ਵੀ ਤੇਰਾ ਹੀ ਤਾਣ ਸਹਾਰਾ ਹੈ ਇਸ ਲੋਕ ਵਿੱਚ ਵੀ ਮਹਾਰਾਜ ਤੇਰਾ ਹੀ ਸਾਨੂੰ ਮਾਣ ਹੈ ਤੇਰੇ ਤੋਂ ਬਿਨਾਂ ਕਿਤੇ ਮਾਣ ਕਰ ਸਕਦੇ ਹਾਂ ਲੋਕ ਤੋੜ ਦਿੰਦੇ ਨੇ ਮਾਣ ਭਰੋਸਾ ਸਾਨੂੰ ਤੇਰਾ ਹੀ ਭਰੋਸਾ ਹੈ ਤੇਰਾ ਹੀ ਬਖਸ਼ਿਆ ਹੋਇਆ ਸਰੀਰ ਦਾ ਤਾਣ ਹੈ ਗਿਆਨ ਦਾ ਬਲ ਵੀ ਤੇਰਾ ਹੀ ਬਖਸ਼ਿਆ ਹੈ ਇਸ ਲੋਕ ਵਿੱਚ ਤੇਰੇ 'ਤੇ ਮਾਣ ਹੈ ਪਰਲੋਕ ਦੀ ਵੀ ਮਹਾਰਾਜ ਤੇਰੀ ਹੀ ਆਸ ਹੈ ਵੀ ਉੱਥੇ ਵੀ ਤੂੰ ਹੀ ਰੱਖੇਂਗਾ ਤੂੰ ਸੱਚਾ ਸਾਹਿਬ ਗੁਣੀ ਗਹਿਰਾ ਮਹਾਰਾਜ ਤੂੰ ਸੱਚਾ ਹੈ ਤ੍ਰਈ ਕਾਲ ਬਾਅਦ ਹੈ ਸਾਡਾ ਸਾਹਿਬ ਸਿਰ ਦਾ ਸਾਈਂ ਹੈ ਗੁਣੀ ਗਹਿਰਾ ਗੁਣਾਂ ਦਾ ਗਹਿਰਾ ਕੀ ਹੈ ਖਜ਼ਾਨਾ ਹੈ ਸਭ ਗੁਣਾਂ ਦਾ ਸਮੁੰਦਰ ਹੈ ਤੂੰ ਭਾਵ ਤੇਰੇ ਵਿੱਚ ਇੰਨੇ ਕੁ ਗੁਣ ਨੇ ਵੀ ਉਹ ਕਹਿ ਨਹੀਂ ਸਕਦੇ ਸੰਪੂਰਨ ਰੂਪ ਵਿੱਚ ਨਾਨਕ ਦਾਸ ਕਹਿ ਬੇਨੰਤੀ ਗੁਰੂ ਅਰਜਨ ਦੇਵ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਹਿੰਦੇ ਵੀ ਮੈਂ ਨਾਨਕ ਦਾਸ ਇਹ ਬੇਨਤੀ ਕਹਿੰਦਾ ਹੈ ਵਾਹਿਗੁਰੂ ਜੀ ਆਪ ਜੀ ਦੇ ਅੱਗੇ ਅਸਲ 'ਚ ਸਾਨੂੰ ਕਹਿ ਰਹੇ ਨੇ ਵੀ ਇੱਦਾਂ ਬੇਨਤੀ ਕਰਿਆ ਕਰੋ ਪਰਮੇਸ਼ਰ ਦੇ ਅੱਗੇ ਆਠ ਪਹਿਰ ਤੁਧ ਧਿਆਈ ਜੀ ਉਹ ਬੇਨਤੀ ਕੀ ਹੈ ਵੀ ਹੇ ਮਹਾਰਾਜ ਅੱਠੇ ਹੀ ਪੈਰ ਤੈਨੂੰ ਹੀ ਧਿਆਈ ਧਿਆਉਂਦੇ ਰਹੀਏ ਜੀ ਸਦਾ ਹੀ ਤੇਰਾ ਨਾਮ ਜਪੀਏ ਸਦਾ ਕਹਿੰਦੇ ਰਹੀਏ ਵਾਹਿਗੁਰੂ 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 ਇਹੀ ਬੇਨਤੀ ਅਰਦਾਸ ਹੈ ਵੀ ਅੱਠੇ ਪਹਿਰ ਮਹਾਰਾਜ ਤੈਨੂੰ ਚੇਤੇ ਰੱਖੀਏ ਤੂੰ ਸਾਡੇ ਚੇਤੇ ਵਿੱਚ ਰਹੇ ਤੂੰ ਮਹਾਰਾਜ ਸਾਨੂੰ ਚੇਤੇ ਆਵੇਂ ਸਾਡਾ ਧਿਆਨ ਤੇਰੇ ਨਾਲ ਜੁੜਿਆ ਰਹੇ ਇਹ ਦਾਤ ਇਹ ਬਖਸ਼ਿਸ਼ ਸਾਡੇ 'ਤੇ ਕਰੋ ਮਹਾਰਾਜ ਜੀਓ ਸਤਿਗੁਰੂ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਨੂੰ ਕਹਿੰਦੇ ਹਾਂ ਸੁਣਦੇ ਹਾਂ ਅਨੇਕਾਂ ਹੋਈਆਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ ਬੇਨਤੀ ਕਰਦੇ ਗੁਰੂ ਮਹਾਰਾਜ ਅਤੇ ਗੁਰੂ ਕੀ ਸੰਗਤ ਬਖਸ਼ਿੰਦ ਬਖਸ਼ਣ ਹਾਰ ਹੈ ਅੱਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਮਨਾਉਂਦਿਆਂ ਹੋਇਆਂ ਨਗਰ ਕੀਰਤਨ ਸਜਾਏ ਜਾਣੇ ਨੇ ਪਾਵਨ ਅਸਥਾਨਾਂ ਤੋਂ ਆਪ ਸੰਗਤਾਂ ਨੂੰ ਬੇਨਤੀ ਹੈ ਵੀ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀਆਂ ਬਖਸ਼ਾਂ ਪ੍ਰਾਪਤ ਕਰੀਏ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਉਸ ਤੋਂ ਉਪਰੰਤ ਸਾਰਾ ਦੇਣ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਬੇਅੰਤ ਗੁਣ ਨੇ ਜਿੰਨੇ ਕਹਿ ਲਈ ਉਨੇ ਥੋੜ੍ਹੇ ਨੇ ਮਹਾਰਾਜ ਦੇ ਗੁਣਾਂ ਨੂੰ ਕਹਿੰਦੇ ਆ ਹੋਇਆਂ ਸਾਰਾ ਦਿਨ ਦੀਵਾਨ ਸੱਜਣਗੇ ਜਿਹਦੇ ਵਿੱਚ ਗੁਰੂ ਕੇ ਕੀਰਤਨੀਏ ਢਾਡੀ ਕਵੀਸ਼ਰ ਕਥਾਵਾਚਕ
ਗੁਰ ਜਸ ਸੁਣਾ ਕਰਕੇ ਹਰ ਜਸ ਕਹਿ ਕੇ ਆਪਾਂ ਨੂੰ ਨਿਹਾਲ ਕਰਨਗੇ। ਕੱਲ ਨੂੰ ਵੀ ਦੀਵਾਨਾਂ ਦੇ ਵਿੱਚ ਆਪ ਜੀ ਨੇ ਹਾਜ਼ਰੀਆਂ ਭਰਨੀਆਂ। ਇਹ ਸਾਰੇ ਸਮਾਗਮ ਜਿਹੜੇ ਹਨ ਇਹਨਾਂ ਦੇ ਵਿੱਚ ਤਨ ਮਨ ਧਨ ਦੁਆਰਾ ਤਨੋ ਮਨੋ ਹੋ ਕੇ ਸੇਵਾਵਾਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਖੁਸ਼ੀ ਪ੍ਰਾਪਤ ਕਰੀਏ ਜੀ। ਤੇਰਾ ਮਾਣ ਤਾਣ ਪ੍ਰਭ ਤੇਰਾ, ਤੂੰ ਸਚਾ ਸਾਹਿਬ ਗੁਣੀ ਗਹਿਰਾ, ਨਾਨਕ ਦਾਸ ਕਹਿ ਬੇਨੰਤੀ, ਆਠ ਪਹਿਰ ਤੁਧ ਧਿਆਈ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।